हाँ जी, मैं हाँ तुहाडा दोस्त ते होस्ट दलेर भमरा हर सोमवार की तरह अज भी तुहाडी सेवा विच सुनहरी यादों का प्रोग्राम लैके हाजिर होया हाँ। पहला तो सारे कंछी टीवी सुन वालों नू देखण वालों नू मेरे वालों वाहिगुरू जी का खालसा वाहिगुरू जी की फतेह। सत श्री अकाल, जय गुरुदेव, नमस्कार, सलाम, आदाब, जाम्बो एंड अ वेरी वेरी गुड आफ्टरनून टू यू ऑल। मैं उम्मीद रखता हाँ कि तुसी सारे आप अपने घरों में जो जो भी जिते जिते भी साड़ा प्रोग्राम सुन रहे हो तंदुरुस्त खुश हो। तो पहला तो एक दो चीज़ा तुहानू दसनिया हन जो कि जिस तरह के साडे गुरु साहब ने लिखा है, सब सीखन को हुक्म है गुरु मान्यो ग्रंथ। 29 अगस्त दिन एतवार को दसां पातशाहियां दी जोत धन धन श्री गुरु ग्रंथ साहिब जी दे संपूर्णता दिवस दियां आप सब नूं लख लख वधाइयां होण। एक यह आ ते दूसरी है कि 30 अगस्त 1574 ईस्वी नूं गुरु रामदास जी दी गुरगद्दी गुरु रामदास जी गुरगद्दी ते विराजमान होए सन। इस दिन दियां भी तुहानूं सारिआं नूं बहुत बहुत वधाइयां। ऐसी दो चीज़ा। और चलो हुण चलदे हां अपने प्रोग्राम वल। जो जो भी साडा प्रोग्राम जिस जिस भी मीडियम राहीं देख रहे हन उन्होंने जो तुसी भी अपनी सुनहरी यादां साडे नाल सांझियां करो ते इह प्रोग्राम शुरू करदे हां। मोमी होणा वास्ते मोमी होणा नूं गुजारिश है कि वो अपनियां जो टैलीफोन लाइनस हन उन्होंने खोल देण तां आपो अपनियां सुनहरी यादां जो हन वो तुसी साडे नाल और साडे लिसनर्स दे नाल सारे सांझियां करो। ते अज कुछ मौसम भी ठंडा होया होया ते इस विच ठंड ठुंड भी लगती है। ते मेरा ख्याल है कि थोड़ा जिहा हुण क्योंकि महीने का एंड आ रहा, अगस्त का एंड आ रहा, ते कुछ ठंड की रुत्त भी शुरू हो गई है। ते पहला तां जदों पिछलियां अगर सुनहरी यादों वल जाया जाए तो अगस्त सितंबर अक्टूबर दे विच थोड़ी बहुत ही झड़प किते किते स्नो दी पै जांदी हुंदी सी, पर वो तो कई साल हो गए हैं कि इन्हां दिनां दे विच तां कदी स्नो वगैरह देखी नहीं। और अपने इंडिया दे विच हुण थोड़ा थोड़ा इन्हां दिनां विच कोहरा कोहरा पैना शुरू हो जांदा। और फिर मैनूं तो मेरी सुनहरी यादां तां उही हन जो कि सवेर नूं उठीदा सीगा तड़के ही, जां तां फिर खूह दे कुत्ते दी टिक टिक दी आवाज़ सुननी शुरू हो जांदी सी, जां फिर बोलदां दियां घुगरुआं दियां बेलां दियां आवाज़ां खड़ छण छण शुरू हो जांदियां सन। खूह दे विच खूह चलदे दे टिंडां दे विच्चों पारछे दे विच पाणी पैण दी आवाज़ जो हुंदी सी वो ही बड़ी सूदिंग हुंदी सीगी। एकदम जो सुनदा है ते बड़ा सुकून जिहा आउंदा हुंदा सीगा उन्हां दिनां दे विच। तां वो चीज़ां अज कल तुसीं चले जाओ इंडिया दे विच तां वो तुहानूं सुणन नूं जां देखण नूं नहीं मिलदियां। हैलो जी, वेलकम है तुहाडा कांसी टीवी ते। तुसीं कौन बोल रहे हो और कित्थों बोल रहे हो? हेलो जी, की हाल चाल है? ठीक है डॉक्टर साहब, वेरी गुड आफ्टरनून टू यू। हेलो, सत श्री अकाल। मैं क्या थोड़े टीवी में देखता रहना, बच्चे बड़े अच्छे प्रोग्राम होंगे ने थोड़े। अच्छा जी, हाँ जी। हेलो, हाँ जी, सुन आवाज रहे हो आ जी? रही सर, थोड़ी आवाज बहुत बिल्कुल कट आ जी रही है। डॉक्टर साहब, थोड़ी आवाज सारे एक लाउड एंड क्लियर सुन रहे हैं। तुसी सुनाओ आज असन की सुनाओगे आज? सुनाना कि सर अजकल तुहानू पता ही है सारे अफगानिस्तान दी खबरां आ रही ने। हाँ जी, हाँ जी। मैनू एक रिलेटेड गल करना चाहना। हाँ जी। मैं पहले पाकिस्तान जाना सा तो मेरे वालिद एक दोस्त सन। हाँ जी। बैरिस्टर सन हाई कोर्ट च जी। उन्होंने वो अंग्रेजा का जमाना देखा सी, अंग्रेज जदों अंग्रेजा दी हुकूमत सी ना थे इंडिया पाकिस्तान च। हाँ जी, हाँ जी, बिल्कुल जी। हेलो, हाँ जी, सुन रहे जी? ਉਹ ਕਹਿੰਦੇ ਨੇ ਕਿ ਅੰਗਰੇਜ਼ਾਂ ਦੇ ਜ਼ਮਾਨੇ 'ਚ ਕੋਈ ਕੁੜੀ ਔਰਤ ਖਾਤੂਨ ਇਕੱਲੀ ਜਾਂਦੀ ਹੋਵੇ ਨਾ, ਇਕੱਲੀ ਜਾ ਸਕਦੀ ਸੀ, ਨਹੀਂ ਵੂਮੈਨ ਕੁਡ ਵਾਕ ਆਊਟ, ਕਿਸੇ ਦੀ ਜ਼ਰੂਰਤ ਨਹੀਂ ਸੀ ਹੁੰਦੀ ਕਿ ਉਹਦੇ ਵੱਲ ਉਂਗਲੀ ਚੁੱਕ ਕੇ ਜਾਂ ਕੋਈ ਬਦਤਮੀਜ਼ੀ ਕਰੇ। ਹਾਂਜੀ। ਤੇ ਬੜਾ ਦੇਖੋ ਹੁਣ ਕਿੰਨਾ ਜ਼ਮਾਨਾ ਬਦਲ ਗਿਆ। ਹੁਣ ਦੇਖੋ ਮੈਂ ਕਿਸੇ ਟੀਵੀ ਚੈਨਲ ਨਾਟ ਕਾਂਸ਼ੀ ਉਹ ਦੇਖ ਰਿਹਾ ਸਾਂ ਕਿ ਇੱਕ ਪੁਰਾਣੇ ਬੁਰਕੇ ਵਾਲੀ ਖਾਤੂਨ ਨੂੰ ਕੋੜੇ ਮਾਰੇ ਜਾ ਰਹੇ ਨੇ, ਤੇ ਇੱਕ ਪਾਸੇ ਤੇ ਕਹਿੰਦੇ ਨੇ ਕਿ ਔਰਤ ਦੇ ਪੈਰਾਂ ਥੱਲੇ ਜੰਨਤ ਹੈ ਤੇ ਉਹਦੇ ਮੁਸਲਿਮ ਰੂਪ ਨੇ ਬੜੀਆਂ ਇਸ ਤਰ੍ਹਾਂ ਸੀ ਪਿਛਾਇਸ਼ ਤੇ ਕਿ ਔਰਤ ਕੋਈ ਵੀ ਹੋਵੇ ਉਹਦੀ ਇੱਜ਼ਤ ਕਰੀਏ, ਹਰ
हर जगह मर्दां दी बराबरी कर रही ने, खेडां होन कुछ होन, क्रिकेट तक खेड दी, कबड्डी खेड दी ने, इस तरह औरत नूं इस तरह पेश करना मैं बड़ा अपसैट होया। बड़ा मैं वैसे तुहाडे प्रोग्राम च गल दा जिक्र नहीं सा करना चाहुंदा, लेकिन मैं क्या जरूर करा कि खवातीन की सानू सारिया नूं इज्जत करनी चाहिदी है, मां भैन सब बिल्कुल जी इक्वल राइट्स देने चाहिए और इज्जत करनी चाहिए आ दर्जे बदर्जे की, माँ होवे बाप होवे भैन होवे धी होवे सारे दी जिस तरह भी होंगी आ। सही गल है तुहाडी। हाँ जी डॉक्टर साहब, तो हाँ जी होर कुछ कहना चाहोगे? बस यही मैं कहना कि सानू मतलब असी किसी धर्म का जिक्र नहीं करना चाहते, सारे धर्म चंगे ने, लेकिन कहनू धर्म ना लिंक नहीं करना चाहिए। खवातीन किसी भी मजहब की होवे कोई भी होवे, हाँ जी सब का एहतराम करना चाहिए, सब नू इज्जत देनी चाहिए। बिल्कुल जी बिल्कुल सही, इज्जत करोगे तो कराओगे। इस तरह मतलब एहजियां खबरां जो सुनी दियां तो बड़ा बड़ा अफसोस हुंदा है, मैं तो बड़ा अपसैट होया। हाँ जी मेरा सारे नू यही मैसेज है कि खवातीन को कोई भी मजहब की होवे कोई भी धर्म की होवे कोई भी जात की होवे सब का एहतराम करना चाहिए। खवातीन अपनी मां भैन समझन जिस तरह अपनी हाँ मां भैन की इज्जत करते ने, इस तरह दूसरे की खवातीन नु इज्जत देन। बिल्कुल जी ओके थैंक यू डॉक्टर साहब। एंड एहसान साढ़े डॉक्टर आजाद जी जिन्होंने बड़ी अच्छी गल कही है, उन्होंने देखा कि खबरों के विच भी इत्थे एट द मोमेंट जो दौर चल रहा है उस विच किसी मां भैन की धी की इज्जत नहीं की जाती, तो काफ़ी उन्होंने नाल बदसलूकी हो रही है। तो सारे गुजारिश है कि जो जो भी जिस तरह का भी जिदा कोई दर्जा बदर्जा माँ होवे भैन होवे धी होवे जिस तरह भी है उन्होंने जो भी ड्यू रिस्पैक्ट उन्होंने सारे की करनी चाहिए है। ये भी इंसानियत के नाते क्योंकि यह चीज़ा सानू साढ़े जो ग्रंथ हैं साढ़े धार्मिक जो बुक्स हैं साढ़े जो जिन्हें जिन्हें भी चर्चिज जो भी हैं इन दे अपने धार्मिक पुस्तक हैं सारिया यही कहिंदियां, पर हुण जमाना इहोजिहा आ रहा है और कोई कंट्रोल नहीं हो रहा। तो चलो परमात्मा सारिआं नूं इन्हां नूं इन्हां दी समत्या बख्शे कि यह सारे की इज्जत करन दा इज्जत करिया करन। हाँ जी पर वो ये नहीं सोचते कि साड़ी भी माँ है साड़ी भी भैन है साड़ी भी बेटी है। तो चलो ये एक टाइप का और जो इन्होंने दसिया कि जो अजक अफगानिस्तान हो रहा है उत्थे भी काफ़ी लोगों इस बड़ी दर्द हो रहा क्योंकि जो जो भी उतों अजक निकल के आ रहे हैं वो बच रहे हैं, बाकिया का जो हाल होना वो किसी ने कोई पता नहीं गा। तो परमात्मा उन्होंने मन में भी समत्या पावे जड़े कि हाकम हैं उत्थे दे कि उन्होंने नाल अच्छा सलूक कर। डॉक्टर होना दी जो उन्होंने भी कुछ दस्या सी इस बारे। तो जिस तरह चलो आप चलते हाँ इस बजाय आप कोई सुनहरी यादा कोई अपनिया जो खुशी दिया हैं कोई गल्लां बातां वो सुनते हैं करते हाँ। तो पहला तो सारे सिख जगत नूं सारे जगत नूं एक बारी फिर दसां पातशाही दी जो जोत धन धन श्री गुरु ग्रंथ साहिब जी दे संपूर्णता दिवस दियाँ आप सारिआं नूं लख लख वधाइयां। और इस दे नाल नाल 30 अगस्त 1576 ईस्वी नूं गुरु रामदास जी दे गुरगद्दी दे विराजमान होण दियां भी इस दिन दियां भी तुहानूं बहुत बहुत वधाइयां। तो हाँ जी और चलो हुण देखो अज सोमवार हो गया 30 तरीक हो गई है और छेती ही कल नूं इह जिहड़ा अगस्त दा महीना इह भी निकल जाना है और सितंबर का महीना चढ़ पैना है जो कि थोड़ा बहुत ठंड होनी शुरू हो गई है ऑलरेडी हो ही गई है होनी भी आ। तो इस अपन यादा की हैं पुरानिया पिछले साल सितंबर दियाँ और जा अगस्त के एंड दियाँ या फिर होर कोई भी तुसी अपनी सुनहरी याद साढ़े नाल सांझी करनी चाहो तो जरूर साढ़े लाइव कॉल का टैलीफोन नंबर है 03007074 2246। मैं एक वेरी फिर नंबर दोहरा दिना 03007074 2246। तो तुसी आके अपनी जो सुनहरी याद है वो साढ़े नाल सांझी कर सकते हो अपने जो विचार हैं वो सुना सकते हो। तो इस नाल नाल ही जो तियां दा मेला है कांशी टीवी प्रजेंट करते हैं मेला तियां दा सैटरडे 4th ऑफ सितंबर 7 PM और ये हो रहा है
ਗੁਰੂ ਰਵਿਦਾਸ ਕਮਿਊਨਿਟੀ ਸੈਂਟਰ 376 ਡਡਲੀ ਰੋਡ ਵੁਲਵਰਹੈਂਪਟਨ WV23AY ਔਰ ਤੁਸੀਂ ਇਹ ਜੋ ਟਿਕਟ ਖਰੀਦੇ ਹੋਣ ਤਾਂ ਤੁਸੀਂ 0795161010 ਔਰ ਜਾਂ ਫਿਰ 0797026741 ਜਾਂ ਫਿਰ 0300770246 'ਤੇ ਫੋਨ ਕਰਕੇ ਤੁਸੀਂ ਇਹ ਟਿਕਟ ਖਰੀਦ ਸਕਦੇ ਹੋ। ਪ੍ਰਾਈਸ ਹੈ ਇਹਨਾਂ ਦੀ ਪਰ ਪਰਸਨ 20 ਪਾਊਂਡ ਅਡਲਟਸ ਦੀ ਹੈ ਔਰ ਇਹ ਜੋ ਮੇਲਾ ਹੈ ਵੈਨਿਊ ਹੈ ਜਿਸ ਤਰ੍ਹਾਂ ਮੈਂ ਦੱਸਿਆ ਗੁਰੂ ਰਵਿਦਾਸ ਕਮਿਊਨਿਟੀ ਸੈਂਟਰ 376 ਡਡਲੀ ਰੋਡ ਵੁਲਵਰਹੈਂਪਟਨ WV23AY ਔਰ ਟਾਈਮ ਹੈ ਇਸ ਦਾ ਸਟਾਰਟ ਹੋਣ ਦਾ 7 PM। ਹੁਮ ਹਮ ਆ ਕੇ ਆਓ ਔਰ ਆਪਣਾ ਜੋ ਉੱਥੇ ਇਸ ਮੇਲੇ ਦੇ ਵਿੱਚ ਦੀ ਰੌਣਕ ਦੇਖੋ ਔਰ ਤੁਸੀਂ ਆਪ ਵੀ ਇਸ ਵਿੱਚ ਇਸ ਮੇਲੇ ਦਾ ਹਿੱਸਾ ਬਣੋ। ਤਾਂ ਇਹ ਇੱਕ ਜੋ ਸੂਚਨਾ ਸੀਗੀ ਤੁਹਾਡੇ ਸਾਰਿਆਂ ਵਾਸਤੇ ਔਰ ਬਾਕੀ ਜੋ ਚਲੋ ਜੋ ਸੁਨਹਿਰੀ ਯਾਦਾਂ ਦਾ ਪ੍ਰੋਗਰਾਮ ਹੈ ਇਸ ਬਾਰੇ ਅਗਰ ਤੁਸੀਂ ਵੀ ਕੁਛ ਨਾ ਕੁਛ ਸੁਨਹਿਰੀ ਯਾਦ ਆਪਣੀ ਕੋਈ ਨਾ ਕੋਈ ਸੁਣਾਉਣੀ ਚਾਹੋ ਤਾਂ ਜ਼ਰੂਰ ਆ ਕੇ ਇਸ ਨੰਬਰ 'ਤੇ 0300770246 'ਤੇ ਆ ਕੇ ਸੁਣੋ। ਔਰ ਇਸ ਤਰ੍ਹਾਂ ਹੀ ਜੋ ਸਾਡੇ ਕਈ ਦਰਸ਼ਕ ਹਨ ਉਹ ਸਿਰਫ UK ਦੇ ਵਿੱਚ ਹੀ ਨਹੀਂ ਆਲ ਓਵਰ ਦਾ ਵਰਲਡ ਸਾਡਾ ਪ੍ਰੋਗਰਾਮ ਸੁਣ ਰਹੇ ਹਨ, ਸੁਣਦੇ ਵੀ ਹਨ ਔਰ ਜਾਂ ਫਿਰ ਜੋ ਲਾਈਵ ਨਹੀਂ ਸੁਣ ਸਕਦੇ ਉਹ YouTube 'ਤੇ ਸੁਣਦੇ ਹਨ ਜਦੋਂ ਕਿ ਇਹ ਪ੍ਰੋਗਰਾਮ 24 ਘੰਟੇ ਬਾਅਦ YouTube 'ਤੇ ਚਲਾ ਜਾਂਦਾ ਹੈ। ਅਤੇ ਇਸੇ ਤਰ੍ਹਾਂ ਹੀ ਸਾਡੇ ਮਨੀਲਾ ਦੇ ਵਿੱਚੋਂ ਇੱਕ ਕਿਰਨ ਠਾਕੁਰ ਜੀ ਜਿਨ੍ਹਾਂ ਨੇ ਕਿ ਸਾਡਾ ਪ੍ਰੋਗਰਾਮ ਪਿਛਲੇ ਵੀਕ ਦਾ ਦੇਖਿਆ ਔਰ ਉਹਨਾਂ ਨੂੰ ਬੜਾ ਅੱਛਾ ਲੱਗਾ। ਕਿਰਨ ਠਾਕੁਰ ਜੀ ਮਨੀਲਾ ਦੇ ਵਿੱਚ ਹਨ, ਹਿਮਾਚਲ ਪ੍ਰਦੇਸ਼ ਦੇ ਵਿੱਚ ਹਨ, ਉਹ ਵੀ ਸਾਡਾ ਪ੍ਰੋਗਰਾਮ ਜਦੋਂ ਇਹ YouTube 'ਤੇ ਗਿਆ ਉਹ ਵੀ ਸੁਣਗੇ ਔਰ ਉਹਨਾਂ ਦਾ ਵੀ ਸਵਾਗਤ ਹੈ, ਵੈਲਕਮ ਹੈ। ਬੜਾ ਅੱਛਾ ਲੱਗਾ ਉਹਨਾਂ ਨਾਲ ਗੱਲਬਾਤ ਕਰਕੇ ਅੱਜ ਸਵੇਰੇ। ਤਾਂ ਚਲੋ ਇਹ ਸੀ ਕੁਛ ਇਨਫੋਰਮੇਸ਼ਨ ਔਰ ਸਾਡੇ ਜੋ ਇੱਥੇ ਲੋਕਲ ਹੋਰ ਵੀ ਕਈ ਮੇਰੇ ਵੀਰਾਂ ਭੈਣਾਂ ਭਰਾਵਾਂ ਨੇ ਮੈਸੇਂਜਰ 'ਤੇ ਜਾਂ ਵਟਸਐਪ 'ਤੇ ਮੈਸੇਜਸ ਭੇਜਦੇ ਹਨ ਅਤੇ ਜਿਹੜੇ ਸਾਡੇ ਰੈਗੂਲਰ ਹਨ ਉਹਨਾਂ ਨੂੰ ਤੇ ਹਾਂਜੀ ਚਲੋ ਇੱਕ ਲਾਈਵ ਕਾਲ ਵੱਲ ਵੱਧਦੇ ਹਾਂ। ਹੈਲੋ ਜੀ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ? ਵੈਲਕਮ ਹੈ ਤੁਹਾਡਾ। ਹਾਂਜੀ ਭਮਰਾ ਸਾਹਿਬ, ਤੁਹਾਨੂੰ, ਤੁਹਾਡੇ ਸਟਾਫ ਨੂੰ, ਤੁਹਾਡੇ ਦਰਸ਼ਕਾਂ ਨੂੰ ਗੁਰਦੇਵ ਸਿੰਘ ਭੋਗਲ ਵੱਲੋਂ ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ, ਜੈ ਗੁਰਦੇਵ, ਜੰਬੋ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਗੁਰਦੇਵ ਜੀ, ਵੈਲਕਮ ਹੈ ਤੁਹਾਡਾ। ਭਮਰਾ ਸਾਹਿਬ, ਕੀ ਹਾਲ ਚਾਲ ਨੇ? ਬਹੁਤ ਵਧੀਆ ਜੀ, ਤੁਸੀਂ ਆ ਗਏ ਆ, ਹੁਣ ਤੇ ਹਾਲ ਚਾਲ ਉਦਾਂ ਹੀ ਠੀਕ ਹੋ ਜਾਣਾ ਮੇਰਾ। ਬਹੁਤ ਧੰਨਵਾਦ ਤੁਹਾਡਾ ਪਿਆਰ ਦੇਣ ਦਾ। ਵੈਲਕਮ ਜੀ। ਹਾਂਜੀ, ਪਿਆਰ ਕਰਦੇ ਰਹੋ, ਪਿਆਰ ਵੰਡਦੇ ਰਹੋ, ਪਿਆਰ ਲੈਂਦੇ ਰਹੋ ਭਾਈ। ਬਿਲਕੁਲ ਜੀ। ਹਾਂਜੀ, ਅੱਜ ਕੀ ਸੁਣਾਓਗੇ ਵੀਰ ਜੀ? ਤੁਸੀਂ ਦੋ ਵਾਰੀ ਇਹ ਗੱਲ ਕੀਤੀ ਸੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਬਾਰੇ, ਦਿਵਸ ਬਾਰੇ। ਜੀ ਜੀ, ਸਾਰਿਆਂ ਨੇ ਮੁਬਾਰਕਾਂ ਤੁਸੀਂ ਦਿੱਤੀਆਂ, ਮੈਂ ਵੀ ਮੁਬਾਰਕਾਂ ਤੇ ਵਧਾਈਆਂ ਦਿੰਦੀਆਂ। ਤੇ ਜਿਹੜੀ ਤੁਹਾਡਾ ਪ੍ਰੋਗਰਾਮ ਦਾ ਨਾਂ ਆਇਆ ਨਾ, ਜਿਹੜਾ ਸੁਨਹਿਰੀ ਯਾਦਾਂ, ਹਾਂਜੀ, ਤੇ ਇਹ ਜਦੋਂ ਸੰਪੂਰਨਤਾ ਹੋਈ ਸੀ ਨਾ, ਹਾਂਜੀ, ਜਿਹੜੀ ਸਾਨੂੰ ਸੁਨਹਿਰੀ ਯਾਦਾਂ ਚੇਤੇ ਰੱਖਣੀਆਂ ਚਾਹੀਦੀਆਂ, ਉਹ ਵੀ ਰੱਖਣੀਆਂ ਚਾਹੀਦੀਆਂ। ਬਿਲਕੁਲ ਜੀ, ਹਾਂਜੀ, ਇਹਦੇ ਨਾਲ ਇਸ ਗੱਲ ਦੇ ਨਾਲ ਬਿਲਕੁਲ, ਕਿਉਂ ਆਪਾਂ ਤੁਸੀਂ ਵੀ ਮੁਬਾਰਕਾਂ ਦਿੱਤੀਆਂ ਸੰਪੂਰਨ ਦਿਵਸ ਦੀਆਂ, ਤੇ ਮੈਂ ਵੀ ਦੇ ਰਿਹਾ, ਤੇ ਨਾਲ ਯਾਦ ਇਹ ਵੀ ਰੱਖਣਾ ਚਾਹੀਦਾ, ਜਿਹੜੀ ਸੁਨਹਿਰੀ ਯਾਦ ਵਾ ਕਲਗੀਧਰ ਪਾਤਸ਼ਾਹ ਨੇ ਉਸ ਵੇਲੇ ਖਾਲਸਾ ਪੰਥ ਨੂੰ, ਸਿੱਖ ਕੌਮ ਨੂੰ ਗੁਰੂ ਗ੍ਰੰਥ ਦੇ ਲੜ ਲਾ ਕੇ ਕਿਹਾ ਕੀ ਸੀਗਾ, ਉਸ ਸੁਨਹਿਰੀ ਯਾਦ ਸਾਨੂੰ ਚੇਤੇ ਰੱਖਣੀ ਚਾਹੀਦੀ, ਉਹ ਵੀ। ਬਿਲਕੁਲ ਜੀ, ਹਾਂ, ਤੁਸੀਂ ਦੱਸੋ ਸਾਨੂੰ ਉਸ ਬਾਰੇ। ਹਾਂਜੀ ਜੀ, ਹਾਂ, ਉਹ ਇਹ ਸੀਗਾ ਜੀ, ਉਹ ਯਾਦਾਂ ਦੋ ਤਿੰਨ ਮੈਂ ਪੇਸ਼ ਕਰਦਾ ਕਿਉਂਕਿ ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਤੁਹਾਡਾ ਹੋਰ ਕਾਲਰ ਵੀ ਹੁੰਦੇ ਨੇ। ਠੀਕ ਆ ਜੀ, ਹਾਂਜੀ, ਤੇ ਉਹ ਇਹ ਸੀ ਵੀ ਜਦੋਂ ਸੰਪੂਰਨਤਾ ਹੋਈ ਹੈ ਨਾ, ਉਹਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਬਾਣੀ ਸੀਗੀ ਉਹ ਉਹਦੇ ਵਿੱਚ ਦਰਜ ਕਰਕੇ ਤੇ ਸੰਪੂਰਨ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ, ਖਾਲਸਾ ਪੰਥ ਨੂੰ ਉਹਦੇ ਲੜ ਲਾਇਆ ਸੀ ਜਾਣ ਤੋਂ ਪਹਿਲਾਂ, ਜੋਤੀ ਜੋਤ ਸਮਾਨ ਤੋਂ ਪਹਿਲਾਂ। ਤੇ ਇਹ ਦੋ ਚੀਜ਼ਾਂ, ਜਿਹੜੀ ਦੋ ਤਿੰਨ ਚੀਜ਼ਾਂ ਕਹਿ ਕੇ ਗਏ ਸੀ ਨਾ ਸਿਖਾਉਣ, ਉਹ ਇਹ ਸੀਗੀਆਂ ਭਮਰਾ ਸਾਹਿਬ, ਉਹ ਸੁਨਹਿਰੀ ਯਾਦਾਂ ਇਹ ਸੀਗੀਆਂ, ਉਹ ਯਾਦ ਰੱਖਣੀ ਚਾਹੀਦੀ ਸਾਨੂੰ। ਕਹਿੰਦੇ ਸਨ ਭਾਈ, ਆਗਿਆ ਭਾਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਿਲਕੁਲ ਸਹੀ ਗੱਲ, ਉਹ ਇਹ ਕਹਿ ਕੇ ਗਏ ਸੀਗੇ ਵੀ ਇਹ ਆ ਜਿਹੜੇ ਅਕਾਲ ਪੁਰਖ ਦੀ ਆਗਿਆ ਹੋਈ ਆ, ਇਹ ਪੰਥ ਉਹ ਤਾਂ ਚੱਲਿਆ, ਮੈਂ ਨਹੀਂ ਚਲਾਇਆ, ਇਹ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਸੀ ਉਹ ਤੇ ਮੈਂ ਮੋਹਰ ਲਾਈ ਆ, ਕਿਉਂਕਿ ਗੁਰ ਪਰਮੇਸ਼ਰ ਇੱਕੋ ਜਾਣ, ਗੁਰ
गुरु ते परमात्मा इको शह ने, गुरु नानक पातशाह, गुरु नानक पातशाह का गुरु कोई नहीं सी, बाकी जिन्ने भी गुरु होए से उन्होंने गुरु होए आ, पर गुरु नानक पातशाह का गुरु कोई नहीं सी, उन्होंने गुरु परमात्मा आप से। गुरबाणी दे विच लिखा गुरु ग्रंथ दे विच परंपर आ परंपर पार ब्रह्म परमेश्वर नानक गुर मिलिया सोई जियो। गुरु नानक पातशाह का जरा गुरु सी वह परमात्मा आप से। ਇਹ ਚੀਜ਼ਾਂ ਸਾਨੂੰ ਚੇਤੇ ਰੱਖਣੀ ਚਾਹੀਦੀ ਆ ਭਾਈ, ਜਿਹੜਾ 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 ਖਾਲਸਾ ਪੰਥ ਹੋਇਆ ਨਾ, ਆਗਿਆ ਭਾਈ ਅਕਾਲ ਕੀ ਤਬੇ ਚਲਾਇਓ ਪੰਥ, ਇਹ ਅਕਾਲ ਪੁਰਖ ਦਾ ਚਲਾਇਆ ਹੋਇਆ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖਾਂ ਨੂੰ ਇਹ ਹੁਕਮ ਹੋਆ, ਪੰਥ ਨੂੰ ਇਹ ਹੁਕਮ ਹੋਆ ਭਾਈ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਰਹਿਣਾ। ਕਿਸੇ ਹੋਰ ਜਾਸਾ ਜਿੰਨੇ ਅੱਜ ਕੱਲ੍ਹ ਡੇਰੇ ਬਣੇ ਆ, ਕੋਈ ਕਹਿੰਦਾ ਸਾਡੇ ਡੇਰੇ ਆ ਜਾਓ ਬਹੁਤ ਵਧੀਆ, ਕੋਈ ਕਹਿੰਦਾ ਸਾਡਾ ਮਹਾਂਪੁਰਸ਼ ਬਹੁਤ ਵਧੀਆ, ਕੋਈ ਕਹਿੰਦਾ ਸਾਡਾ ਬਾਬਾ ਬਹੁਤ ਕੁਛ ਕਰ ਰਿਹਾ, ਪਰ ਜਿਹੜਾ ਖਾਲਸਾ ਪੰਥ ਆ ਭਮਰਾ ਸਾਹਿਬ, ਇਹ ਸੁਨਹਿਰੀ ਯਾਦ ਦੇ ਪ੍ਰੋਗਰਾਮ ਦੇ ਵਿੱਚ ਮੈਂ ਇਹ ਕਹਿ ਰਿਹਾ ਵੀ ਆਹ ਸੁਨਹਿਰੀ ਯਾਦਾਂ ਆਪਣੇ ਕਲਗੀਧਰ ਪਾਤਸ਼ਾਹ ਦੀਆਂ ਵੀ ਯਾਦਾਂ ਰੱਖਣੀਆਂ ਚਾਹੀਦੀਆਂ ਸਨ ਚੇਤੇ। ਬਿਲਕੁਲ ਸਹੀ ਗੱਲ, ਹਾਂਜੀ। ਆਗਿਆ ਭਾਈ ਅਕਾਲ ਕੀ ਤਵੇ ਚਾਹੇ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਇੱਕ ਤੇ ਦੂਸਰੇ ਨੰਬਰ ਤੇ ਇਹ ਕਿਹਾ ਸੀਗਾ ਭਮਰਾ ਸਾਹਿਬ, ਇੱਕ ਸੁਨਹਿਰੀ ਯਾਦ ਇਹ ਚੇਤੇ ਰੱਖਣੀ ਪੈਣੀ ਆ ਵੀ ਮਹਾਰਾਜ ਕਹਿੰਦੇ ਭਾਈ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹੇ ਵਿਪਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਬਿਲਕੁਲ, ਇਹ ਸੁਨਹਿਰੀ ਯਾਦਾਂ ਇਹ ਚੇਤੇ ਰੱਖਣ ਵਾਲੀਆਂ ਖਾਲਸਾ ਪੰਥ ਨੂੰ, ਸਿੱਖ ਕੌਮ ਨੂੰ, ਹਰ ਸਿੱਖ ਨੂੰ, ਬਲਕਿ ਵੀ ਜਿੰਨਾ ਚਿਰ ਖਾਲਸਾ ਆਪਣਾ ਨਿਆਰਾ ਨਿਆਰਾਪਣ ਬਰਕਰਾਰ ਰੱਖਦਾ ਹੈ, ਉਹ ਨਿਆਰਾਪਣ ਕਿਹਾ ਹੈ, ਕਿਹੜਾ ਹੈ ਉਹ ਨਿਆਰਾਪਣ ਹੈ ਕਿ ਸਿੱਖੀ ਸਰੂਪ, ਸਿੱਖੀ ਸਰੂਪ ਤੇ ਸਿੱਖੀ ਸਿਧਾਂਤ, ਜਾ ਕਹਿ ਲਈਏ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਜਾਣਾ, ਪੰਥ ਵਸੇ ਮੈਂ ਉਜੜਾ ਮਨ ਚਾਓ ਘਨੇਰਾ, ਇਹਨੂੰ ਪਹਿਰੇਦਾਰ ਹੋ ਜਾਣਾ, ਇਹ ਅਜੀ ਨਿਆਰਾਪਣ ਖਾਲਸੇ ਦਾ। ਜਬ ਲਗ ਖਾਲਸਾ ਰਹੇ ਨਿਆਰਾ, ਜਿੰਨਾ ਚਿਕਰ ਖਾਲਸਾ ਮਹਾਰਾਜ ਕਹਿੰਦੇ ਨਿਆਰਾ ਰਹੇਗਾ, ਆਪਣਾ ਨਿਆਰੇਪਣ ਨੂੰ ਬਰਕਰਾਰ ਰੱਖੇਗਾ, ਤੇ ਮੈਂ ਖਾਲਸੇ ਦੇ ਨਾਲ ਵਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੀ ਹੂੰ ਮੈਂ ਸਾਰਾ, ਸਾਰੀ ਸ਼ਕਤੀ ਉਹਦੇ ਮੈਂ ਜਿਹੜੀ ਝੋਕ ਦਿਆਂਗਾ ਖਾਲਸੇ ਦੇ ਪੰਥ ਵਾਸਤੇ। ਜਬ ਨਾਲ ਨਾਲ ਦੂਸਰੀ ਪੰਕਤੀ ਦੇਖੋ ਲਿਖਿਆ ਵੀ, ਜਬ ਇਹ ਗਹੇ ਵਿਪਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਵੀ ਜਦੋਂ ਇਹਨੇ ਵਿਪਨ ਕੀ ਰੀਤ ਲੈ ਲਏ, ਜਿਸਨੂੰ ਗੁਰੂ ਨਾਨਕ ਪਾਤਸ਼ਾਹ ਨੇ ਖੰਡਨ ਕੀਤਾ ਆ, ਤੇ ਉਹ ਤੇ ਚੱਲਣ ਲੱਗ ਪਏ ਨੇ, ਤੇ ਫਿਰ ਮੈਂ ਤੁਹਾਡੇ ਨਾਲ ਨਹੀਂ ਖੜਾਂਗਾ, ਮੈਂ ਤੁਹਾਡੀ ਪ੍ਰਤੀਤ, ਤੁਹਾਡਾ ਪਤਾ ਜਿਹੜੀ ਪਤਾ ਸਦਾ ਕਹਿ ਲਓ, ਜਾਂ ਤੁਹਾਡੀ ਰਾਜੀ ਖੁਸ਼ੀ, ਤੁਹਾਡੇ ਨਾਲ ਮੈਂ ਨਹੀਂ ਹੋਵਾਂਗਾ। ਇਹ ਸੁਨਹਿਰੀ ਯਾਦਾਂ ਸਾਨੂੰ ਗੁਰੂ ਸਾਹਿਬ ਦੀਆਂ ਯਾਦ ਰੱਖਣੀ ਚਾਹੀਦੀਆਂ, ਅਸੀਂ ਭੁੱਲ ਚੁੱਕੇ ਹਾਂ। ਇਹ ਜਿਹੜੀਆਂ ਸੁਨਹਿਰੀ ਯਾਦਾਂ ਨਾ, ਆਪਣੇ ਆਪਾਂ ਮੁਬਾਰਕਾਂ ਦਿੱਤੀਆਂ, ਵਧਾਈਆਂ ਤੁਸੀਂ ਵੀ ਤੇ ਮੈਂ ਵੀ ਦੇ ਰਿਹਾ, ਤੇ ਇਸ ਕਰਕੇ ਭਮਰਾ ਸਾਹਿਬ ਇਹ ਯਾਦਾਂ ਵੀ ਯਾਦ ਰੱਖਣੀਆਂ ਚਾਹੀਦੀਆਂ, ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਹਾਂਜੀ ਬਿਲਕੁਲ ਜੀ, ਹੈ ਕਿ ਨਾ ਜੀ, ਜਿੰਨਾ ਚਿਰ ਅਸੀਂ ਗੁਰੂ ਦੇ ਨਾਲ ਨਹੀਂ ਮਨ ਕਰਕੇ ਜੁੜਦੇ, ਤੇ ਉਹਨਾਂ ਚਿਰ ਆਪਣੇ ਭਮਰਾ ਸਾਹਿਬ ਜ਼ਿੰਦਗੀ ਦੇ ਵਿੱਚ ਕੋਈ ਕ੍ਰਾਂਤੀ ਨਹੀਂ ਆਉਂਦੀ, ਜ਼ਿੰਦਗੀ ਦੇ ਵਿੱਚ ਜ਼ਿੰਦਗੀ ਨਹੀਂ ਬਣ ਸਕਦੀ, ਜੀਵਨ ਨਹੀਂ ਬਣ ਸਕਦਾ, ਜਿੰਨਾ ਚਿਰ ਅਸੀਂ ਗੁਰੂ ਦੇ ਦੱਸੇ ਰਾਹ ਤੇ ਨਹੀਂ ਤੁਰਦੇ, ਹੈਗਾ ਨਾ ਜੀ। ਬਿਲਕੁਲ ਸਹੀ ਗੱਲ, ਇਹ ਸੁਨਹਿਰੀ ਯਾਦਾਂ ਨੇ ਵੀ, ਇੱਕ ਤਾਂ ਪਹਿਲਾਂ ਆ ਗਿਆ ਭਾਈ ਇਹ ਬਣਿਆ ਕਿੱਦਾਂ, ਦੇਖੋ ਕਲੀਅਰ ਹੋ ਗਿਆ, ਤੇ ਫਿਰ ਗੁਰੂ ਮਹਾਰਾਜ ਨੇ ਕਿਹਾ ਵੀ ਤੁਸੀਂ ਜਿੰਨਾ ਚਿਰ ਜੇ ਆਪਣਾ ਨਿਆਰਾਪਣ ਬਰਕਰਾਰ ਰੱਖੋਗੇ ਤੇ ਮੈਂ ਤੁਹਾਡੇ ਨਾਲ ਵਾ, ਜਦੋਂ ਵਿਪਨ ਕੀ ਰੀਤ ਲੈ ਲਈ ਤੇ ਉਦੋਂ ਮੈਂ ਤੁਹਾਡੇ ਨਾਲ ਰਹੀ ਹੋਣੀ। ਇੱਕ ਐਗਜ਼ਾਮਪਲ ਹੋਰ ਦੇ ਕੇ ਤੁਹਾਤੋਂ ਮੈਂ ਖਿਮਾ, ਦੇਖੋ ਕਈ ਵਾਰੀ ਮੈਂ ਹੈਰਾਨ ਹੋ ਜਾਣਾ ਭਮਰਾ ਸਾਹਿਬ, ਤੁਸੀਂ ਵੀ ਸ਼ਾਇਦ ਸਿਆਣੇ ਸੂਝਵਾਨ ਸੱਜਣੋ, ਤੁਸੀਂ ਵੀ ਹੈਰਾਨ ਹੁੰਦੇ ਹੋਣੇ ਆ, ਤੇ ਭਈ ਆਹ ਕਈ ਵਾਰੀ ਫੋਟੋ ਦਿਖਾਲਦੇ ਨੇ, ਇੰਨਾ ਪ੍ਰੋਪੇਗੰਡਾ ਹੋ ਰਿਹਾ ਵੀ ਦੇਖੋ ਆਹ ਰੱਖੜੀ ਨੰਗੀ ਆ, ਉਹਦੇ ਵਿੱਚ ਪ੍ਰੋਪੇਗੰਡਾ ਇੰਨਾ ਕਿ ਦੇਖੋ ਬੇਬੇ ਨਾਨਕੀ ਗੁਰੂ ਨਾਨਕ ਪਾਤਸ਼ਾਹ ਦੇ ਆਪਣੇ ਭਰਾ ਦੇ ਰੱਖੜੀ ਬੰਨਦੀ ਆ। ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਲੋਕਾਂ ਦੇ ਵੀ ਇਹ ਕਿਉਂ ਇੱਦਾਂ ਕਰਦੇ ਨੇ ਜਾਣ ਬੁੱਝ ਕੇ, ਵੀ ਜਿਸ ਗੁਰੂ ਨਾਨਕ ਪਾਤਸ਼ਾਹ ਨੇ ਪੰਡਿਤ ਦਾ ਧਾਗੇ ਦਾ ਜਿਹੜਾ ਜਨੇਊ ਉਹ ਨਹੀਂ ਪਵਾਇਆ, ਤੇ ਧਾਗੇ ਦੀ ਇਹ ਰੱਖੜੀ ਕਿੱਦਾਂ ਬਣਾ ਲਈ ਹੋ, ਕਿੱਦਾਂ ਬਣਾ ਲਈ ਹੋ, ਬਿਲਕੁਲ ਸਹੀ ਗੱਲ। ਹਾਂਜੀ, ਬਹੁਤ ਵੱਡਾ ਸਵਾਲ ਆ ਇਹਨਾਂ ਲੋਕਾਂ ਨੂੰ, ਜਿਹੜੇ ਪ੍ਰੋਪੇਗੰਡਾ ਜਿੰਨੀ ਕਰਨਾ ਉਹਨੀ ਤੇ ਕਰ ਰਹੀ ਆ, ਪਰ ਜਿਹੜੇ ਆਪਣੇ ਵੀ ਮਗਨ ਲੱਗ ਉੱਠ ਤੁਰ ਰਹੇ ਨਾ, ਵੀ ਲੈ ਬਈ ਰੱਖੜੀ ਬਈ ਵਾਹ ਬਈ ਵਾਹ ਵਾਹ ਬਈ ਵਾਹ ਬਈ ਰੱਖੜੀ ਬਈ ਰੱਖੜੀ ਆ ਗਈ, ਤੇ ਉਹਨੀ ਤਾਂ ਫਿਰ ਕਹਿਣਾ ਹੀ ਆ, ਦੇਖੋ ਜੀ ਬੇਬੇ ਨਾਨਕੀ ਵੀ ਬੰਦ ਸੀ, ਵੀ ਜਿਸ ਗੁਰੂ ਨਾਨਕ ਪਾਤਸ਼ਾਹ ਨੇ ਧਾਗੇ ਦਾ ਜਨੇਊ ਨਹੀਂ ਪਾਇਆ, ਇਹਦਾ ਖੰਡਨ ਕੀਤਾ ਆ, ਜ਼ੋਰ ਸ਼ੋਰ ਨਾ ਕੀਤਾ ਆ, ਤੇ ਉਹਦੇ ਖਿਲਾਫ ਅੱਜ ਤੱਕ ਚੱਲ ਰਿਹਾ ਇਹ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਤੇ ਮਨੁ ਸਮ੍ਰਿਤਾ ਦਾ ਇਹ ਟਕਰਾਅ ਆਪਸ ਵਿੱਚ ਹੀ ਉਦੋਂ ਦੇ ਸ਼ੁਰੂ ਹੋਏ ਆ, ਤੇ ਉਹ ਦੱਸੋ ਮੈਨੂੰ ਵੀ ਉਹ ਬੇਬੇ ਨਾਨਕੇ ਦੀ ਰੱਖੜੀ ਕਿੱਦਾਂ ਬਣਾਈ ਹੋਏਗੀ ਉਹਨਾਂ ਨੇ, ਕਿੰਨੀ ਸੋਚਣ ਵਾਲੀ ਗੱਲ ਸਾਹਿਬ। ਹਾਂਜੀ,
ਤੇ ਕਿੰਨੀ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਵਾ, ਮੂਰਖ ਬਣਾਉਣ ਪਤਾ ਨਹੀਂ ਕਿਉਂ ਨਹੀਂ ਇਹ ਸੁਨਹਿਰੀ, ਕਿਉਂਕਿ ਜੇ ਤੁਹਾਡੇ ਪ੍ਰੋਗਰਾਮ ਦਾ ਨਾਮ ਵੀ ਸੁਨਹਿਰੀ ਯਾਦਾਂ ਨੇ, ਇਹ ਸੁਨਹਿਰੀ ਯਾਦ ਕਿਉਂ ਨਹੀਂ ਲੋਕ ਚੇਤੇ ਰੱਖਦੇ ਵੀ ਜਿਸ ਗੁਰੂ ਨਾਨਕ ਪਾਤਸ਼ਾਹ ਨੇ ਧਾਗੇ ਦਾ ਜਨੇਊ ਨਹੀਂ ਪਵਾਇਆ ਪੰਡਿਤ ਦਾ, ਤੇ ਉਦੋਂ ਤੋਂ ਲੈ ਕੇ ਅੱਜ ਤੱਕ ਗੁਰੂ ਨਾਨਕ ਪਾਤਸ਼ਾਹ ਉਹਦੇ ਖੰਡਨ ਕਰ ਰਹੇ ਨੇ ਉਹਨਾਂ ਕਰਮ ਕਾਂਡਾਂ ਦਾ, ਅੰਧ ਵਿਸ਼ਵਾਸ ਦਾ, ਤੇ ਬੇਬੇ ਨਾਨਕੀ ਦੀ ਉਹ ਧਾਗੇ ਦੀ ਰੱਖੜੀ ਕਿੱਦਾਂ ਬਣਾ ਲਈ ਉਹਨਾਂ ਨੇ? ਨਹੀਂ, ਕਦੇ ਵੀ ਨਹੀਂ ਹੋ ਸਕਦਾ, ਹਾਂਜੀ ਕਦੇ ਵੀ ਨਹੀਂ ਹੋ ਸਕਦਾ, ਬਿਲਕੁਲ। ਮੈਂ ਤੁਹਾਨੂੰ ਪਹਿਲਾਂ ਕਹਦਾ ਤੁਸੀਂ ਸੂਝਵਾਨ ਸੱਜਣ ਹੋ, ਤੁਹਾਨੂੰ ਸਾਰਾ ਪਤਾ, ਮੈਨੂੰ ਪਤਾ ਜੀ ਜੀ, ਇਹ ਨਹੀਂ ਹੋ ਸਕਦਾ। ਇਹ ਮੈਂ ਤੁਹਾਡੇ ਪ੍ਰੋਗਰਾਮ ਦੇ ਵਿੱਚ ਇਹ ਤਿੰਨ ਯਾਦਾਂ ਮੈਂ ਜਿਹੜੀਆਂ ਸੁਨਹਿਰੀ ਯਾਦਾਂ ਮੇਰੇ ਹਿਸਾਬ ਦੇ ਨਾਲ ਉਹ ਮੈਂ ਪੇਸ਼ ਕੀਤੀਆਂ। ਭੁੱਲਾਂ ਚੁੱਕਾਂ ਦੀ ਖਿਮਾ, ਕੋਈ ਘੱਟ ਵੱਧ ਲਫ਼ਜ਼ ਬੋਲਿਆ ਹੋਵੇ ਤਾਂ ਖਿਮਾ ਕਰਨੀ। ਭਮਰਾ ਸਾਹਿਬ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਸਨ ਗੁਰਦੇਵ ਭੋਗਲ ਜੀ, ਇਹਨਾਂ ਨੇ ਬੜੀਆਂ ਅੱਛੀਆਂ ਗੱਲਾਂ ਕੀਤੀਆਂ ਔਰ ਸਾਨੂੰ ਕਾਫੀ ਇਨਫੋਰਮੇਸ਼ਨ ਵੀ ਦਿੱਤੀ। ਔਰ ਇਹ ਸਹੀ ਗੱਲ ਹੈ ਕਿ ਜੋ ਗੁਰੂ ਨਾਨਕ ਸਾਹਿਬ ਦੇ ਜਿਹਨਾਂ ਨੇ ਕਿ ਉੱਦਾਂ ਇਹਨਾਂ ਨੇ ਇਹੋ ਹੀ ਕਿਹਾ ਸੀਗਾ ਕਿ ਇਹ ਧਾਗਿਆਂ ਤਵੀਤਾਂ ਦੇ ਵਿੱਚ ਨਹੀਂ ਪੈਣਾ ਔਰ ਇਹਦੇ ਕੋਈ ਬਿਲੀਵ ਨਹੀਂ ਕਰਦਾ ਇਹਨਾਂ ਦਾ। ਅਤੇ ਮੇਰਾ ਖਿਆਲ ਹੈ ਕਿ ਜਦੋਂ ਰੱਖੜੀ ਦਾ ਜਿਸ ਦਿਨ ਪ੍ਰੋਗਰਾਮ ਸੀਗਾ ਉਸ ਦਿਨ ਸ਼ਾਇਦ ਅਗਰ ਤੁਹਾਨੂੰ ਚੇਤਾ ਹੋਊਗਾ ਕਿ ਮੈਂ ਵੀ ਇਹ ਗੱਲ ਕਹੀ ਸੀਗੀ ਕਿ ਜੋ ਸਾਡੇ ਸਿੱਖ ਕੌਮ ਦੇ ਵਿੱਚ ਇਹ ਜੋ ਤਿਉਹਾਰ ਮਨਾਉਣਾ ਠੀਕ ਨਹੀਂ ਸਮਝਿਆ ਜਾਂਦਾ। ਹਾਂ, ਇੱਦਾਂ ਹੈ ਜੋ ਮੇਰਾ ਪਰਸਨਲ ਖਿਆਲ ਹੈ ਕਿ ਜਦੋਂ ਕਿਤੇ ਕੋਈ ਦਿਨ ਸੁਧ ਆਉਂਦਾ ਤਾਂ ਮੈਂ ਕਦੀ ਕਿਸੇ ਨੂੰ ਵਰਜਿਆ ਨਹੀਂ, ਅਗਰ ਮੇਰੀਆਂ ਭੈਣਾਂ ਆਉਂਦੀਆਂ ਹਨ ਤਾਂ ਮੈਨੂੰ ਇਹ ਹੁੰਦਾ ਕਿ ਸਾਰੇ ਇਕੱਠੇ ਬਹਿ ਕੇ ਇੱਥੇ ਇਕੱਠੇ ਹੋ ਜਾਂਦੇ ਹਨ ਤਾਂ ਜ਼ਰੂਰ ਉਹਨਾਂ ਦੀ ਵੀ ਖਾਹਿਸ਼ ਪੂਰੀ ਕਰ ਦੇ ਦੀ ਆ। ਇਹ ਹਨ ਮੇਰੇ ਵਿਚਾਰ। ਔਰ ਜੋ ਵੀ ਵਿਚਾਰ, ਜੋ ਵੀ ਕੋਈ ਬੁਲਾਰੇ ਆਉਂਦੇ ਹਨ, ਇਹ ਉਹਨਾਂ ਦੇ ਆਪਣੇ ਵਿਚਾਰ ਹਨ ਔਰ ਨਾ ਏਕਾਂਸ਼ੀ ਟੀ ਵੀ ਜਾਂ ਨਾ ਮੈਂ ਇਸ 'ਤੇ ਕੋਈ ਜ਼ਿੰਮੇਵਾਰੀ ਲੈਂਦਾ ਹਾਂ। ਤਾਂ ਹਾਂ, ਉਹ ਚਲੋ ਦੇਖਦੇ ਹਾਂ ਕਿ ਅੱਗੇ ਸਾਡੇ ਨਾਲ ਕੌਣ ਜੁੜਦਾ ਹੈ ਔਰ ਸੁਨਹਿਰੀ ਯਾਦ ਕਿਹੜੀ ਸਾਡੇ ਵਾਸਤੇ ਲੈ ਕੇ ਆਉਂਦੇ ਹਨ। ਤਾਂ ਜਿਸ ਤਰ੍ਹਾਂ ਕਿ ਪਿਛਲੇ ਕਈ ਪ੍ਰੋਗਰਾਮਾਂ ਦੇ ਵਿੱਚ ਕਈ ਨਵੇਂ ਕਾਲਰਸ ਵੀ ਆਏ ਹਨ ਔਰ ਉਹਨਾਂ ਨੇ ਵੀ ਆਪੋ ਆਪਣੀਆਂ ਜੋ ਸੁਨਹਿਰੀ ਯਾਦਾਂ ਸੁਣਾਈਆਂ ਹਨ, ਅਤੇ ਬੜਾ ਅੱਛਾ ਲੱਗਦਾ ਹੈ ਜਦੋਂ ਕਿ ਸਾਰੇ ਹੀ ਆਪੋ ਆਪਣੀਆਂ ਜੋ ਹੱਡ ਬੀਤੀਆਂ ਹੁੰਦੀਆਂ ਹਨ ਉਹ ਸੁਣਾਉਂਦੇ ਹਨ, ਅਤੇ ਬੜਾ ਅੱਛਾ ਲੱਗਦਾ ਹੈ ਕਿਉਂਕਿ ਇਹਨਾਂ ਦੇ ਨਾਲ ਕਈਆਂ ਨੂੰ ਆਪਣੀਆਂ ਜੋ ਉਹਨਾਂ ਨਾਲ ਪਰਸਨਲੀ ਬੀਤੀਆਂ ਹੁੰਦੀਆਂ ਕਈ ਗੱਲਾਂ ਬਾਰੇ ਉਹਨਾਂ ਨੂੰ ਵੀ ਚੇਤਾ ਆ ਜਾਂਦਾ ਹੈ ਕਿ ਹਾਂ ਇਸ ਟਾਈਮ ਵਿੱਚ ਸਾਡੇ ਨਾਲ ਵੀ ਇਹੋ ਜਿਹਾ ਕੋਈ ਚੀਜ਼ ਵਰਤੀ ਸੀ ਜੋ ਅੱਛੀ ਸੀ ਜਾਂ ਬੁਰੀ ਸੀ। ਤਾਂ ਜਿਹੜੀਆਂ ਯਾਦਾਂ ਹੁੰਦੀਆਂ ਹਨ, ਕਈ ਜੋ ਅੱਛੀਆਂ ਜੋ ਪਿਆਰੀਆਂ ਜੋ ਸੁਨਹਿਰੀ ਯਾਦਾਂ ਜਿਹਨਾਂ ਨੂੰ ਕਿਹਾ ਜਾਂਦਾ ਹੈ ਉਹ ਵੀ ਚੇਤੇ ਰਹਿ ਜਾਂਦੀਆਂ ਹਨ। ਤਾਂ ਕਿਸੇ ਵੇਲੇ ਕੋਈ ਸਾਰੀਆਂ ਯਾਦਾਂ ਸੁਨਹਿਰੀ ਨਹੀਂ ਹੁੰਦੀਆਂ, ਕਈਆਂ ਦੇ ਵਿੱਚ ਕੋਈ ਦੁੱਖ ਭਰਿਆ ਵੀ ਟਾਈਮ ਹੁੰਦਾ ਹੈ, ਪਰ ਉਹ ਵੀ ਇੱਕ ਕਿਸਮ ਦਾ ਯਾਦ ਰੱਖਣਾ ਜ਼ਰੂਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਲਾ ਲਓ ਕਿ ਆਪਾਂ ਆਪਣੇ ਮਾਂ ਬਾਪ ਹਨ, ਬਜ਼ੁਰਗ ਹਨ, ਜੋ ਆਪਣੇ ਮਾਂ ਬਾਪ ਸੀ, ਬਾਬੇ ਦਾਦੇ ਸੀਗੇ ਸਾਰੇ, ਉਹਨਾਂ ਦੇ ਨਾਲ ਜੋ ਆਪਾਂ ਟਾਈਮ ਬਿਤਾਇਆ ਹੈ, ਚਲੋ ਭਾਵੇਂ ਉਹ ਹੁਣ ਸਾਡੇ ਨਾਲ ਇਸ ਦੁਨੀਆ ਦੇ ਵਿੱਚ ਨਹੀਂ ਹਨ, ਕਈ ਤੁਰ ਗਏ ਹਨ, ਕਈ ਜੋ ਫੋਰਚੁਨੇਟ ਹਨ ਬੱਚੇ ਸਾਰੇ ਜਿਨ੍ਹਾਂ ਦੇ ਮਾਂ ਬਾਪ ਬਾਬੇ ਦਾਦੇ ਸਾਰੇ ਉਹਨਾਂ ਦੇ ਕੋਲ ਹਨ, ਲਾਈਵ ਹਨ ਉਹਨਾਂ ਦੇ ਕੋਲ, ਉਹ ਤਾਂ ਬੜੀ ਲੱਕੀ ਹਨ। ਤਾਂ ਜੋ ਜਿਨ੍ਹਾਂ ਦੇ ਚਲੇ ਗਏ ਹਨ, ਪਰ ਉਹਨਾਂ ਦੀਆਂ ਜੋ ਸੁਨਹਿਰੀ ਯਾਦਾਂ ਹਨ, ਜੋ ਅੱਛੇ ਟਾਈਮ ਉਹਨਾਂ ਦੇ ਨਾਲ ਬਤੀਤ ਕੀਤਾ, ਖੁਸ਼ੀਆਂ ਜੋ ਉਹਨਾਂ ਨੇ ਉਹਨਾਂ ਕੋਲ ਪ੍ਰਾਪਤ ਕੀਤੀਆਂ, ਉਹਨਾਂ ਦਾ ਆਸ਼ੀਰਵਾਦ ਲਿਆ, ਉਹ ਜੋ ਸਾਰੇ ਦਿਨ ਹਨ, ਉਹ ਟਾਈਮ ਹਨ, ਉਹ ਸਾਰਿਆਂ ਨੂੰ ਜਦੋਂ ਵੀ ਕਿਤੇ ਬੈਠੇ ਹੋਏ ਇਕੱਲੇ ਇਕਾਂਤ ਵਿੱਚ ਜਾਂ ਉੱਦਾਂ ਵੀ ਕਿਸੇ ਵੇਲੇ ਚੇਤਾ ਆ ਜਾਵੇ ਤਾਂ ਇਹ ਇੱਕ ਫਿਲਮ ਦੀ ਤਰ੍ਹਾਂ ਸਾਡੇ ਸਾਹਮਣੇ ਲੰਘ ਜਾਂਦੇ ਹਨ। ਹਾਂ, ਕਿਸੇ ਵੇਲੇ ਥੋੜ੍ਹਾ ਜਿਹਾ ਮਨ ਉਦਾਸ ਵੀ ਹੋ ਜਾਂਦਾ ਹੈ ਕਿ ਉਹ ਕਿੱਥੇ ਚਲੇ ਗਏ ਸਾਰੇ ਜਿਹੜੇ ਕਿ ਸਾਡਾ ਇੰਨਾ ਕਰਦੇ ਹੁੰਦੇ ਸੀ, ਇੰਨਾ ਪਿਆਰ ਸੀਗਾ ਸਾਨੂੰ ਉਹਨਾਂ ਦੇ ਨਾਲ, ਇੰਨਾ ਸੁਨੇਹ ਸੀਗਾ। ਪਰ ਇਹ ਜੋ ਇੱਕ ਲਾਈਫ ਸਾਈਕਲ ਹੈ, ਰਹਿਣਾ ਤਾਂ ਇੱਥੇ ਆਪਾਂ ਵੀ ਨਹੀਂ ਗਾ, ਮੈਂ ਵੀ ਨਹੀਂ, ਨਾ ਤੁਸੀਂ ਰਹਿਣਾ, ਆਪੋ ਆਪਣੇ ਟਾਈਮ ਸਿਰ ਸਾਰਿਆਂ ਨੇ ਆਪਾਂ ਇਸ ਦੁਨੀਆ ਤੋਂ ਛੁੱਟੀ ਲੈ ਲੈਣੀ ਹੈ। ਪਰ ਉਹ ਟਾਈਮ ਜੋ ਹੈ ਉਹ ਨਾ ਤਾਂ ਆਪਾਂ ਖੁਦ, ਨਾ ਸਾਨੂੰ ਪਤਾ ਹੀ ਹੈ ਅਤੇ ਨਾ ਅਸੀਂ ਉਸ ਨੂੰ
कह सकते हाँ कि इन्ना मेरा टाइम रह गया। हाँ इदा जरूर होंगी है कि किसी वेले थोड़ा बहुत जो कोई ढिला मठा हो जाता है उन्होंने उदो थोड़ा बहुत पता लग ही जाता है कि हूँ जो ये बीमारी है जिदा भी है ये शायद सानू थोड़ा टाइम रह गया है। तो चलो इन्हों गलों वाल आप नहीं जाते तो बाकी होर एक तो काफ़ी कॉल्स मैं अपने ईस्ट अफ्रीका केनिया दे विच नैरोबी दे विच जो कि साडा प्रोग्राम सुनते हैं यूट्यूब तो उन्हां दियां फिर मैनू मंगलवार तो बाद शाम तो बाद अगले दिन बुधवार को मैसेज आने शुरू हो जाते हैं। तो कई बारी वो अपने यारां दोस्तां मित्रां दे नाल भी बैठ के यह प्रोग्राम सुनते हैं क्योंकि यूट्यूब पर तो तुसीं जदों मर्जी यह प्रोग्राम पिकअप करके सुन सकते हो। तो यह अगर तुसीं यूट्यूब पर देखना आवे तुसीं जो साडे कांसी टीवी की वैबसाइट है उत्थे जा के और उन्होंने जो यूट्यूब दे विच सुनहरी यादा जां तुसीं लिख दिओ उत्ते ते या फिर उदा ही कांसी टीवी दे जो लाइव शोज़ हैं उन्हों पिछे नूं करके देख लो ते तुहानूं सारे शोज़ जो भी कांसी टीवी दे यूट्यूब दे हन उत्थे जी कोई शो भी देख सकदे मेरा भी और होर भी जिन्ने शोज़ जिन्हां दे विच कोई कॉपीराइट नहीं हुंदा वह कांसी टीवी ते हुंदे हन तुसीं देख सकदे हन। तो क्योंकि कई पता नहीं है इस चीज़ का मैं सोचा कि चलो तुम्हें सारे दस दिता जाए जिन्हें जिन्होंने पता है वो तो खूब इसका लाभ उठा रहे हैं प्रोग्राम सुन रहे हैं अज नहीं सुनिया तो चलो दो तीन दिन बाद सुन लेंगे तो जदों फिर किसी किसी वेले पुराने प्रोग्राम दो तीन तीन महीनों के देख के तो कोई ना कोई गल याद चेते आ जो फिर इनफॉरमेशन जो गलबात करनी शुरू करते हैं तो चेता इदा हों प्रोग्राम एक जा आ गल हुई सी पर किसी वेले याद नहीं रहा कि किड़े प्रोग्राम हुई सी और किन्ना चिर हो गया। तो जो यादा होंदिया हैं इदा ही होंदिया हैं तो कई बार इदा होंदा है कि जो साड़ियाँ सुनहरी यादा हैं कई कि यह मेरा ख्याल है दो साल होए से इस गल नूं तो किसी वेले तुसीं पिछे देखो कि अठ अठ दस सात साल भी होए होंदे हैं। तो इदा होंदी है टाइम जो लंघता है किसी नूं कोई पता नहीं है। मैं आप खुद किसी वेले हैरान हुंदा हां कि मैं इस मुल्क 30 जून 1965 नूं आया सीगा ते इन्ना जो टाइम है तकरीबन 55-56 साल का पता नहीं किस तरह एक ड्रीम की तरह ही निकल गया है और मैनू कभी इदा फील नहीं हुंदा कि मैनू इत्थे आए नूं इन्ना चिर हो गया है और इदा ही लगता कि हाले कल परसों ही इत्थों एयरपोर्ट ते उतरे हाँ। तो ये भी एक होर टॉपिक सीगा चलो ये भी साढ़े मेरे वास्ते तो सुनहरी याद है क्योंकि जो मैं पिछे देखता हाँ कई कुछ चेते आ जाता है इतने घर की हालात की होंगे सी रहन सहन की होंगे सगा कमां ते किदां जांदे सी रोटी पानी उत्थे किदां लैके जांदे सीगे ये सारिया यादा तुसी तुहाडे कोल भी होनिया हन और कोई आके अपनी कोई पुरानी याद सुनाउणी चाहे तो जरूर 03007702246 ते आके अपनी सुनहरी याद साडे नाल सांझी कर सकते हो। तो बाकी होर कुछ अगर होर भी तुसें कोई मेले बारे भी तियां दे मेले बारे भी इनफॉरमेशन चाहिए होवे वो भी तुसें साडे स्टूडियो दी लैंडलाइन तो 01215024304 ते फोन करके उस इनफॉरमेशन भी लै सकते हो। अबल तां टाइम टू टाइम साढ़े जो ये प्रोग्राम दे विच जदों ब्रेक्स आउंदी आ उदों इस बारे जरूर दस्या जांदा है और होर भी जो त्यौहार आउंदे हन उन्हां सारे त्यौहारां बारे कांसी टीवी ते जरूर तुहानू सारिआं नूं सूचित कीता जांदा है। तां इह सी कुछ गल्लां जो मैं अपने वल्लों तुहानू दस रिहा हाँ। तां अपना जो प्रोग्राम है इस ते तकरीबन 20 मिंट रहिंदे हन और आओ तुसीं भी अपनी कोई ना कोई सुनहरी याद साढ़े नाल सांझी करो। तो बाकी होर अगे साढ़े वीर कई बारी आउंदे हुंदे हन साढ़े एक सुनाउंदे हुंदे हन अपने कॉलेज दे दिनां दीआं गल्लां और वह भी बड़ा अच्छा लगता है। तो एक मैनू काफ़ी उन्होंने पिछले हफ्ते जो तो पिछले हफ्ते सुनाई सी कि जामना ते चढ़ के जामना खाते होंगे सन तो मूँह सिर लिपड़ जाता हों से घर आद्या भावें मूँह मैं साफ करके आई दा सीगा फिर भी घरदे नूं पता लग जाता सी भी ये अज जामना जुमना खा के आए।
ਅਤੇ ਇਸ ਬਾਰੇ ਕੁਛ ਮੇਰੇ ਵੀਰਾਂ ਨੇ ਇੰਡੀਆ ਦੇ ਵਿੱਚੋਂ ਵੀ ਜੋ ਜਿਹਨਾਂ ਨੇ ਯੂਟਿਊਬ 'ਤੇ ਪ੍ਰੋਗਰਾਮ ਦੇਖਿਆ ਹੈ ਉਹਨਾਂ ਨੇ ਵੀ ਇਸ ਬਾਰੇ ਕਈ ਕੁਛ ਦੱਸਿਆ। ਅਤੇ ਉਹ ਕਹਿੰਦੇ ਹੁੰਦੇ ਸਨ ਕਿ ਜੋ ਜਾਮਨਾ ਦਾ ਰੰਗ ਹੈ ਨਾ ਕੱਪੜਿਆਂ ਕੁੱਪੜਿਆਂ 'ਤੇ ਲੱਗ ਜਾਵੇ ਅਤੇ ਸੁੱਕ ਜਾਣ ਤਾਂ ਉਹ ਛੇਤੀ ਲੈਂਦਾ ਨਹੀਂ ਗਾ। ਤਾਂ ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਸੀਗਾ, ਉਹ ਵੀ ਵੀਰਾਂ ਦਾ ਬੜਾ ਧੰਨਵਾਦ ਹੈ ਜਿਹਨਾਂ ਨੇ ਕਿ ਮੈਨੂੰ ਦੱਸਿਆ। ਔਰ ਇਹੀ ਚੀਜ਼ ਕਿ ਇੱਕ ਸਾਡੇ ਵੀ ਨਕੋਰੋ ਕੀਨੀਆ ਦੇ ਵਿੱਚ ਸਨ, ਉਹਨਾਂ ਨੇ ਸਾਨੂੰ ਮੈਸੇਂਜਰ 'ਤੇ ਕਾਲ ਕਰਕੇ ਦੱਸਿਆ ਸੀਗਾ ਕਿ ਉੱਥੇ ਵੀ ਜੋ ਉਹਨਾਂ ਨੇ ਤਾਂ ਇੱਕ ਹੋਰ ਯਾਦ ਚੇਤੇ ਕਰਾਤੀ, ਕਹਿੰਦੇ ਕਿ ਮਟੁੰਡੇ ਇੱਥੇ ਹੁੰਦੇ ਸਨ ਅਤੇ ਹੋਰ ਕਈ ਜੋ ਪਾਈਨਐਪਲਸ ਜਿਹੜੇ ਲੱਗੇ ਦੇਖੇ ਅਸੀਂ ਉੱਥੇ, ਜੋ ਕਿ ਮੇਰਾ ਖਿਆਲ ਹੈ ਨਾ ਇਸ ਮੁਲਕ ਦੇ ਵਿੱਚ ਅਤੇ ਨਾ ਇੰਡੀਆ ਦੇ ਵਿੱਚ ਹੀ ਕਿਸੇ ਨੇ ਦੇਖੇ ਹਨ। ਅਤੇ ਉਹ ਵੀ ਚੇਤਾ ਆ ਗਿਆ ਕਿ ਉੱਥੇ ਪਾਈਨਐਪਲਸ ਜੋ ਲੱਗੇ ਹੋਏ ਹੁੰਦੇ ਹਨ ਉਹ ਇੱਕ ਦੂਜੇ ਦੇ ਉੱਤੇ ਇੱਦਾਂ ਦੋ ਦੋ ਤਿੰਨ ਤਿੰਨ ਹੁੰਦੇ ਹਨ। ਔਰ ਬੜਾ ਅੱਛਾ ਲੱਗਾ ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ। ਤਾਂ ਇਸ ਤਰ੍ਹਾਂ ਜੋ ਕਿ ਕਈ ਹੁਣ ਇੱਕ ਹੋਰ ਮੇਰੇ ਵੀਰ ਭੈਣ ਭਰਾ ਜੋ ਕਈ ਸਾਡਾ ਪ੍ਰੋਗਰਾਮ ਸੁਣਦੇ ਹਨ ਦੇਖਦੇ ਹਨ ਅਤੇ ਉਹ ਨਾ ਦੇਖ ਕੇ ਹੀ ਕਿਸੇ ਵੇਲੇ ਇਨਕੁਆਇਰੀ ਕਰਨੀ ਸ਼ੁਰੂ ਕਰ ਦਿੰਦੇ ਹਨ ਕਿ ਤੁਸੀਂ ਇੰਡੀਆ ਦੇ ਵਿੱਚ ਕਿਹੜੇ ਇਲਾਕੇ ਦੇ ਵਿੱਚੋਂ ਹੋ ਔਰ ਕਿੰਨਾ ਚਿਰ ਹੋਇਆ ਤੁਹਾਨੂੰ ਇੱਥੇ ਆਇਆਂ ਨੂੰ। ਤਾਂ ਮੈਂ ਕਿਸੇ ਵੇਲੇ ਦੱਸਦਾ ਹੁੰਦਾ ਕਿ ਮੈਨੂੰ ਤਾਂ ਹਾਂਜੀ ਚਲੋ ਇੱਕ ਕਾਲ ਵਾਲ ਵੱਧਦੇ ਹਨ। ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ? ਵੈਲਕਮ ਹੈ ਤੁਹਾਡਾ ਕਾਂਸ਼ੀ ਟੀ ਵੀ 'ਤੇ। ਹੈਲੋ, ਸਤਿ ਸ਼੍ਰੀ ਅਕਾਲ ਭੰਗੜਾ ਸਾਹਿਬ, ਹਰਵਿੰਦਰ ਸਿੰਘ ਬੈਂਸ ਬੋਲਦਾ ਜੀ ਵੀਰਾਂ ਨੂੰ। ਹਾਂਜੀ ਬੈਂਸ ਸਾਹਿਬ, ਸੁਣਾਓ ਕੀ ਹਾਲ ਚਾਲ? ਠੀਕ ਹੋ? ਠੀਕ ਠਾਕ, ਥੋੜ੍ਹਾ ਜਿਹਾ ਝੜੀ ਲੱਗੀ ਹੋਊਗਾ, ਥੋੜ੍ਹਾ ਗਾਰਡਨ ਦਾ ਕੀਤਾ ਕੰਮ ਉਹਨਾਂ ਦਾ। ਹਾਂਜੀ, ਘਾਸ ਵਗੈਰਾ ਕੱਟਿਆ ਥੋੜ੍ਹਾ। ਹਾਂਜੀ, ਫਰੈਸ਼ ਹੋਏ, ਹੁਣ ਥੋੜ੍ਹਾ ਰਿਲੈਕਸ ਹੋ ਰਿਹਾ, ਤੁਹਾਡਾ ਪ੍ਰੋਗਰਾਮ ਸੁਣ ਰਿਹਾ। ਅੱਛਾ, ਚਾਹ ਦਾ ਕੱਪ ਪੀਤਾ। ਅੱਛਾ, ਫਿਰ ਜਾਮਣਾ ਦਾ ਤੁਸੀਂ ਫਿਰ ਗੱਲ ਛੇੜ ਲਈ। ਹਾਂਜੀ ਰਵਿੰਦਰ ਜੀ, ਤੁਸੀਂ ਉਦੋਂ ਗੱਲ ਕੀਤੀ ਸੀ ਵੀ ਵੈਰਾਈਟੀਆਂ ਹੁੰਦੀਆਂ ਨਾ ਜਿੱਦਾਂ। ਹਾਂਜੀ, ਇੱਕ ਨੂੰ ਕਹਿੰਦੇ ਸੀ ਰਾਹ ਜਾਮਣ। ਅੱਛਾ ਜੀ, ਉਹ ਬਹੁਤ ਵੱਡੀ ਜੂਸੀ ਟਾਈਪ ਹੁੰਦੀ ਸੀ। ਹਾਂਜੀ, ਉਹ ਡਿਫਰੈਂਟ ਉਹ ਟ੍ਰੀ ਨਾਲ ਹੁੰਦਾ, ਜਿਹੜੀ ਨੋਰਮਲ ਹੁੰਦੀਆਂ ਸੀ ਉਹ ਥੋੜ੍ਹੇ ਛੋਟੇ ਸਾਈਜ਼ ਦੀਆਂ ਹੁੰਦੀਆਂ। ਹਾਂਜੀ ਹਾਂਜੀ, ਅਤੇ ਹੁਣ ਉਹ ਜਿਹੜੀ ਵੱਡਾ ਉਹਨੂੰ ਕਹਿਣਾ ਉਹ ਟ੍ਰੀ ਉਹ ਵਧੀਆ, ਉਹ ਰਾਹ ਜਾਮਣਾ ਜਾ ਕੇ ਖਾਂਦੇ ਆ। ਹਾਂਜੀ ਹਾਂਜੀ, ਉਹ ਵੀ ਵੱਡੀਆਂ ਸੋਹਣੀਆਂ ਜੂਸੀ ਜਾਮਣਾ। ਜੀ ਜੀ, ਇੱਦਾਂ ਹੀ ਆ। ਫਿਰ ਬਾਕੀ ਉਹ ਪੰਜ ਛੇ ਜਿੰਨੇ ਹੁੰਦੇ ਤੋਤੇ ਵਗੈਰਾ, ਤੁਹਾਨੂੰ ਪਤਾ ਹੀ ਆ ਇੰਡੀਆ 'ਚ। ਹਾਂਜੀ, ਉਹ ਵੀ ਆਪਣਾ ਉਹਨਾਂ ਦਾ ਵੀ ਮੌਜਾਂ ਲੱਗੀਆਂ ਹੁੰਦੀਆਂ ਸੀਗੀਆਂ। ਹਾਂਜੀ ਹਾਂਜੀ, ਗਰਮੀਆਂ ਦੇ ਦਿਨ ਹੋਣੇ, ਬਰਸਾਤਾਂ ਆ ਜਾਣੀਆਂ, ਪਿੱਛੇ ਦੌੜ ਕੇ ਫਿਰ ਦਰਖਤ ਹੇਠਾਂ ਲੋਕੋ, ਬਾਰਿਸ਼ ਆ ਜਾਣੀ। ਹਾਂਜੀ, ਉਹ ਆਪਣੀਆਂ ਇੱਕ ਇੰਜੋਏ ਆ ਜਿਹੜਾ ਓਪਨ ਕੰਟਰੀ, ਅਤੇ ਇਹਨਾਂ ਥੋੜ੍ਹਾ ਕੰਟਰੀਆਂ ਥੋੜ੍ਹਾ ਡਿਫਰੈਂਟ ਹੈਗਾ, ਅੰਦਰਲੀ ਲਾਈਫ ਜ਼ਿਆਦਾ। ਹਾਂਜੀ ਹਾਂਜੀ, ਹਾਂਜੀ, ਹੁਣ ਇੰਡੀਆ 'ਚ ਵੀ ਉੱਦਾਂ ਅੰਦਰਲੀ ਲਾਈਫ ਜ਼ਿਆਦਾ ਲੋਕ ਹੋ ਗਏ, ਡਾਊਟ ਕਰ ਲਏ, ਦਰਖਤ ਵਗੈਰਾ ਹੁਣ ਵੱਢੀ ਜਾਂਦੇ ਆ। ਹਾਂਜੀ ਹਾਂਜੀ, ਅਤੇ ਬਾਹਰ ਰਹਿਣ ਦੇ ਉਹ ਜਿਹੜੀਆਂ ਮੌਜਾਂ ਸੀ ਉਹ ਆਪਣੀਆਂ ਸੀ, ਪੱਤਰੇ ਮੰਡੇ ਡਾਹ ਕੇ। ਮੈਨੂੰ ਚੇਤਾ ਭਵਰਾ ਸਾਹਿਬ, ਜਦੋਂ ਗਰਮੀਆਂ ਹੋਣੀਆਂ ਟਾਲੀਆਂ ਤੌੜਦੇ ਬੈਠੇ ਜਾਂ ਹਵੇਲੀਆਂ 'ਚ ਜਾਂ ਖੂਹਾਂ ਦੇ ਉੱਤੇ, ਪਾਣ ਦੇ ਮੰਜੇ ਹੁੰਦੇ ਸੀ, ਉਹ ਥੱਕੇ ਹੋ ਹੁੰਦੇ ਸੀ ਕੰਮ ਕਰਕੇ, ਜਿੱਦਾਂ ਆਪਣੇ ਬਜ਼ੁਰਗ ਕਹਿ ਲਓ ਜਾਂ ਉਹ ਮਤਲਬ ਉੱਥੇ ਚਾਦਰ ਵਗੈਰਾ ਵੀ ਨਹੀਂ ਹੁੰਦੀ ਬਾਣ ਦੇ ਮੁਕੇ, ਉਹ ਕਹਿਣਾ ਉਹਨੇ ਕਹਿਣਾ ਹੇਠੋਂ ਤਾਜ਼ੀ ਹਵਾ ਪਊਗੀ ਫਿਰ। ਹਾਂਜੀ ਬਿਲਕੁਲ ਜੀ, ਹਾਂਜੀ, ਅਤੇ ਉਹ ਨੰਗੇ ਪਿੰਡੇ ਸੌ ਜਾਣਾ, ਅਤੇ ਉਹ ਜਿਹੜਾ ਸਾਫਾ ਵਗੈਰਾ ਹੋਣਾ ਉਹ ਸਿਰਾਣੇ ਰੱਖ ਕੇ ਉਹਦਾ ਸਿਰਾਣਾ ਬਣਾ ਲੈ, ਸਿਰਾਣਾ ਬਣਾ ਲੈਣਾ, ਸਿਰਾਣੇ ਮਾਰਨ ਲੱਗ ਪੈਣਾ। ਹਾਂਜੀ ਹਾਂਜੀ, ਹਾਂਜੀ, ਉਹ ਅਸਲੀ ਦੇਖ ਲਓ ਉਹ ਵੀ ਕਿੰਨੇ ਇੰਜੋਏ ਕਰਦੇ ਸੀ ਨਾ। ਬਿਲਕੁਲ ਜੀ, ਕਈ ਵਾਰੀ ਉੱਠ ਕੇ ਉਹ ਜਿਹੜਾ ਉੱਠਣਾ ਤਾਂ ਜਿਹੜਾ ਬੈਕ ਹੁੰਦੀ ਸੀ ਨਾ ਤੁਹਾਡੀ, ਉਹਦੇ ਉੱਤੇ ਉਹ ਬਾਣ ਦੇ ਉੱਦਾਂ ਬਿਲਕੁਲ ਨਿਸ਼ਾਨ ਪੈ ਜਾਂਦੇ ਸੀ ਸਕਿਨ ਦੇ ਉੱਤੇ, ਰੈਡਨੈਸ ਆ ਜਾਣੀ, ਟੈਂਪਰੇਚਰ ਖਰਾਬ ਹੋ ਜਾਂਦੀ ਆਪਣੇ। ਬਾਕੀ ਇੱਦਾਂ ਹੈਗਾ ਖੂਨ ਦੀਆਂ, ਹਾਂਜੀ, ਖੂਹ ਦੀਆਂ ਮੌੜਾਂ ਹੁੰਦੀਆਂ ਸੀ, ਮੌਣ ਦੇ ਦੁਆਲੇ ਕਿੱਦਾਂ ਫਿਰ ਬੈ ਕੇ ਗੱਲਾਂ ਕਰਨੀਆਂ, ਉੱਧਰ ਟਿਕ ਟਿਕ ਪਸ਼ੂਆਂ ਦੀ ਆਵਾਜ਼, ਖੂਹ ਦੀ ਕੁੱਤੇ ਦੀ ਆਵਾਜ਼ ਆਉਣੀ, ਉਹ ਆਪਣੇ ਦਿਨ ਸੀ ਭੌਂਰਾ ਸਾਹਿਬ। ਹੁਣ ਤਾਂ ਆਪਾਂ ਸ਼ਹਿਰੀ ਹੋ ਗਏ ਸਾਰੇ, ਪਿੰਡ ਵੀ ਪੰਜਾਬ ਦੇ ਸ਼ਹਿਰ ਹੀ ਬਣ ਗਏ ਸਾਰੇ। ਬਿਲਕੁਲ ਬਿਲਕੁਲ, ਨਾ ਉਹ ਸਾਰੀਆਂ ਯਾਦਾਂ ਬਜ਼ੁਰਗ ਜਿੱਦਾਂ ਤੁਸੀਂ ਕਹਿੰਦੇ ਆਪਣੇ ਬਜ਼ੁਰਗ ਦੁਨੀਆ 'ਤੇ ਨਹੀਂ, ਉਹਨਾਂ ਦੀਆਂ ਯਾਦਾਂ ਸਟਿਲ ਹਰ ਇੱਕ ਕੋਈ ਨਾ ਕੋਈ ਹੈਗੀ ਆ। ਹਾਂਜੀ ਹਾਂਜੀ, ਉਹ ਆ ਵੀ ਇੱਕ ਬਜ਼ੁਰਗਾਂ ਦੀ ਯਾਦ ਹੈ ਜਿਹੜੀ ਦੱਸੀ ਮੈਂ ਤੁਹਾਨੂੰ, ਕਿੱਦਾਂ ਖੂਹਾਂ 'ਤੇ ਇੱਦਾਂ ਮੰਜੇ ਦੇ ਬਾਣਾ 'ਤੇ ਬਾਣ ਦੇ ਮੰਜਿਆਂ 'ਤੇ ਪੈ ਜਾਂਦੇ ਹੁੰਦੇ ਤੋਂ ਗਰਮੀਆਂ ਦੇਣ ਹੋਣੇ। ਹਾਂਜੀ ਹਾਂਜੀ, ਉਹ ਵੀ ਟਾਈਮ ਆਪਣੇ ਹੁੰਦਾ ਸੀਗਾ ਜੀ, ਉਹ
ਕਦੀ ਕੋਈ ਇੱਦਾਂ ਨਹੀਂ ਸੀ ਜੋ ਕਿਸੇ ਕੋਈ ਦਰਖਤ ਲੱਗਾ ਹੋਣਾ ਖੂਹ ਤੇ ਉਹਦੇ ਥੱਲੇ ਜਾਂ ਕਿਤੇ ਵੀ ਲੱਗਾ ਹੋਣਾ ਉਹਦੇ ਥੱਲੇ ਬਹਿ ਜਾਂਦੇ ਹੁੰਦੇ ਸੀਗੇ ਅਤੇ ਉਹ ਜਿਹੜਾ ਹਵਾ ਦਾ ਔਰ ਠੰਡੀ ਹਵਾ ਦਾ ਜਾਂ ਫਰੈਸ਼ ਜਿਹੜੀ ਹਵਾ ਹੁੰਦੀ ਸੀ ਉਹਦਾ ਨਜ਼ਾਰਾ ਹੀ ਹੋਰ ਹੁੰਦਾ ਸੀ ਹਾਂਜੀ ਬਾਕੀ ਜੋ ਪੀਪਣੀਆਂ ਉਹ ਜਿਹੜਾ ਅੰਬ ਤੋਂ ਗੇਟ ਛੱਡ ਦਿੰਦੇ ਉਹ ਇੱਕ ਵਾਰੀ ਉਹਦੇ ਗੇਟ ਦੇ ਪੀਪਣੀ ਬਣਾ ਲੈਂਦੇ ਹੁੰਦੇ ਸੀ ਕਈ ਬੱਚੇ ਮੈਂ ਦੇਖਿਆ ਉਹ ਬਣਾਉਣੀ ਹਾਂਜੀ ਹਾਂਜੀ ਬਣਾ ਲੈਂਦੇ ਇੱਦਾਂ ਦੀ ਇਹ ਇੱਕ ਸੁਨਹਿਰੀ ਯਾਦਾਂ ਕਹਿ ਲਓ ਜਾਂ ਬਚਪਨ ਦੀਆਂ ਯਾਦਾਂ ਜਾਂ ਇਹਨੂੰ ਜੋ ਮਰਜ਼ੀ ਨਾਂ ਦੇ ਲਓ ਪਰ ਅਸਲੀ ਆਪਣੀਆਂ ਯਾਦਾਂ ਇਹੋ ਹੀ ਆ ਬਾਕੀ ਹੋਰ ਵੀ ਆਪਾਂ ਟੋਪਿਕ ਡਿਸਕਸ ਕਰ ਲੈਂਦੇ ਇਸ ਪ੍ਰੋਗਰਾਮ 'ਤੇ ਧਾਰਮਿਕ ਉਹ ਵੀ ਉਹਨੇ ਠੀਕ ਇੰਪੋਰਟ ਅਸਲੀ ਮੇਰਾ ਖਿਆਲ ਬੇਸਿਕਲੀ ਆਪਣੀਆਂ ਜਿਹੜੀਆਂ ਨਾ ਇੱਦਾਂ ਦੀਆਂ ਯਾਦਾਂ ਇਹ ਥੋੜ੍ਹੇ ਹੋਰ ਹਾਂ ਕੋਈ ਜਿਹੜੇ ਕਾਲ ਕਰਕੇ ਦੱਸੋ ਇਹ ਆਪਣੀ ਇੰਜੋਏ ਇਹਨਾਂ ਕਹਿ ਕੇ ਮੈਂ ਮੇਰਾ ਖਿਆਲ ਆ ਓਕੇ ਰਵਿੰਦਰ ਬੈਂਸ ਜੀ ਸ਼ੁਕਰੀਆ ਤੁਹਾਡਾ ਥੈਂਕ ਯੂ ਤੁਹਾਡਾ ਬਹੁਤ ਬਹੁਤ ਬੜਾ ਅੱਛਾ ਲੱਗਾ ਔਰ ਇਸੇ ਤਰ੍ਹਾਂ ਹੀ ਅਗਲੇ ਹਫ਼ਤੇ ਵੀ ਮੈਨੂੰ ਇੰਤਜ਼ਾਰ ਰਹੇਗਾ ਕਿ ਕੁਛ ਨਾ ਕੁਛ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਲੈ ਕੇ ਆਓਗੇ ਔਰ ਇਹਨਾਂ ਮੇਰੇ ਵੀਰ ਹੋਣਾਂ ਨੇ ਰਵਿੰਦਰ ਬੈਂਸ ਜੀ ਹੋਣਾਂ ਨੇ ਜਾਮਨਾ ਦੀ ਗੱਲ ਸੁਣਾਈ ਸੀ ਤਾਂ ਉਹ ਹੀ ਮੇਰੇ ਵੀਰ ਕੈਨੀਆ ਦੇ ਵਿੱਚ ਜੋ ਸਨ ਉਹਨਾਂ ਨੇ ਸੁਣੀ ਅਤੇ ਉਹ ਕਹਿੰਦੇ ਵੀ ਸਾਨੂੰ ਵੀ ਚੇਤਾ ਆ ਗਿਆ ਕਿ ਅਸੀਂ ਵੀ ਇੰਡੀਆ ਦੇ ਵਿੱਚ ਇੱਦਾਂ ਹੀ ਕਰਦੇ ਹੁੰਦੇ ਸੀਗੇ ਔਰ ਉਹ ਕਹਿੰਦੇ ਵੀ ਸਾਨੂੰ ਕਹਿੰਦੇ ਵੀ ਇੰਨਾ ਉਹ ਕੁਛ ਕਹਿੰਦੇ ਅਪਸੈਟ ਵੀ ਹੋ ਗਏ ਸੀਗੇ ਕਿਉਂਕਿ ਇਹਨਾਂ ਦੇ ਜੋ ਕੁਛ ਜਾਮਨਾ ਤੋਂ ਕੋਈ ਡਿੱਗ ਕੇ ਕਿਸੇ ਦੀ ਆਪਣੀ ਕੋਈ ਲਾਈਫ ਹੀ ਕੋਈ ਕਿਸੇ ਦੀ ਚਲੀ ਗਈ ਸੀਗੀ ਅਤੇ ਪਰ ਉਹਦਾ ਕਰਕੇ ਵੀ ਕਹਿੰਦੇ ਸਾਨੂੰ ਅਪਸੈਟ ਜਿਹੇ ਹੋ ਗਏ ਸੀ ਅਤੇ ਥੋੜ੍ਹੇ ਜਿਹਾ ਤਾਂ ਚਲੋ ਹਾਂਜੀ ਹੁਣ ਟਾਈਮ ਸਾਡਾ ਕੁਛ 14 ਮਿੰਟ ਹੀ ਰਹਿੰਦੇ ਹਨ ਅਤੇ ਇਹਦੇ ਵਿੱਚ 2-4 ਕਾਲਸ ਅਗਰ ਹੋਰ ਤੁਸੀਂ ਕੋਈ ਕਰਨੀਆਂ ਚਾਹੋ ਸਾਡੇ ਨਾਲ ਗੱਲਬਾਤ ਕਰਨੀ ਚਾਹੋ ਆਪਣੀ ਕੋਈ ਸੁਨਹਿਰੀ ਯਾਦ ਸਾਨੂੰ ਸੁਣਾਉਣੀ ਚਾਹੋ ਤੋ ਤੁਹਾਡੇ ਦਿਲ ਵਿੱਚ ਹੈ ਜਾਂ ਫਿਰ ਕੋਈ ਹੋਰ ਕੋਈ ਗੱਲਬਾਤ ਕੋਈ ਇਨਫੋਰਮੇਸ਼ਨ ਦੇਣੀ ਚਾਹੋ ਤਾਂ ਜ਼ਰੂਰ 03-00-770-22-46 'ਤੇ ਆ ਕੇ ਤੁਸੀਂ ਆਪਣੇ ਜੋ ਖਿਆਲਾਤ ਜ਼ਾਹਰ ਕਰ ਸਕਦੇ ਹੋ ਤਾਂ ਇਹ ਜ਼ਰੂਰੀ ਨਹੀਂ ਕਿ ਤੁਹਾਡੀਆਂ ਜੋ ਸੁਨਹਿਰੀ ਯਾਦਾਂ ਹਨ ਉਹ ਜ਼ਿਆਦਾ ਪੁਰਾਣੀਆਂ ਹੋਣ ਉਹ ਮਾਡਰਨ ਕੱਲ੍ਹ ਦੀ ਗੱਲ ਵੀ ਹੋ ਸਕਦੀ ਹੈ ਇਹ ਵੀ ਸੁਨਹਿਰੀ ਯਾਦ ਹੈ ਇੱਕ ਜੋ ਪਲ ਬੀਤ ਗਿਆ ਹੈ ਉਹ ਹਿਸਟਰੀ ਬਣ ਚੁੱਕਾ ਹੈ ਔਰ ਮੇਰੇ ਵੀਰ ਕਈ ਭੈਣ ਭਰਾ ਅਫਰੀਕਾ ਤੋਂ ਆਏ ਹੋਏ ਹਨ ਇੱਧਰੋਂ ਜ਼ਾਂਬੀਆ ਤੋਂ ਟਨਜ਼ਾਨੀਆ ਤੋਂ ਇੰਡੀਆ ਤੋਂ ਪਾਕਿਸਤਾਨ ਤੋਂ ਬੰਗਲਾਦੇਸ਼ ਤੋਂ ਔਰ ਜਾਂ ਫਿਰ ਹੋਰ ਜੋ ਜਿੱਥੇ ਜਿੱਥੇ ਵੀ ਆਪਣੇ ਲੋਕ ਗਏ ਹੋਏ ਹਨ ਇੱਧਰੋਂ ਚਾਈਨਾ ਵੱਲੋਂ ਵੀ ਹੋ ਕੇ ਆਏ ਹੋਏ ਹਨ ਅਫਗਾਨਿਸਤਾਨ ਅਰਬ ਕੰਟਰੀਜ਼ ਦੇ ਵਿੱਚੋਂ ਵੀ ਆਏ ਹੋਏ ਹਨ ਕਈ ਅਤੇ ਉਹ ਵੀ ਆਪਣੀਆਂ ਸੁਨਹਿਰੀ ਯਾਦਾਂ ਸਾਂਝੀਆਂ ਕਰ ਸਕਦੇ ਹਨ ਹਾਂਜੀ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ ਵੈਲਕਮ ਹੈ ਤੁਹਾਡਾ ਕਾਂਸੀ ਟੀ ਵੀ 'ਤੇ ਸਤਿ ਸ਼੍ਰੀ ਅਕਾਲ ਭਾਅ ਜੀ ਮੇਰਾ ਨਾਮ ਅਮਰਜੀਤ ਕੌਰ ਮੈਂ ਰੋਚੈਸਟਰ ਤੋਂ ਬੋਲ ਰਹੀ ਹਾਂ ਹਾਂਜੀ ਅਮਰਜੀਤ ਕੌਰ ਜੀ ਵੈਲਕਮ ਹੈ ਤੁਹਾਡਾ ਹਾਂਜੀ ਥੈਂਕ ਯੂ ਹੋਰ ਬਹੁਤ ਸੋਹਣਾ ਹੋਇਆ ਪ੍ਰੋਗਰਾਮ ਮੈਂ ਅਸੀਂ ਦੂਸਰੀ ਵਾਰ ਦੇਖਿਆ ਅੱਛਾ ਯੂਜੂਲੀ ਕੰਮ ਤੇ ਹੁੰਦੇ ਆ ਅੱਜ ਬੈਂਕ ਹੋਲੀਡੇ ਸੀ ਅੱਛਾ ਅੱਛਾ ਹਾਂਜੀ ਸੋ ਮੈਂ ਵੀ ਕਿਹਾ ਮੇਰਾ ਵੀ ਜੀ ਕੀਤਾ ਇੱਕ ਦੋ ਗੱਲਾਂ ਸ਼ੇਅਰ ਕਰਨ ਵਾਸਤੇ ਅੱਛਾ ਜੀ ਸੋ ਮੈਂ ਇੰਡੀਆ ਤੋਂ 1975 'ਚ ਆਈ ਸੀ ਤੇ 11 ਸਾਲ ਦੀ ਸੀਗੀ ਅੱਛਾ ਜੀ ਹਾਂਜੀ ਸਾਰੇ ਤੁਹਾਨੂੰ ਸੁਣ ਰਿਹਾ ਤੁਸੀਂ ਸੁਣਾਓ ਗੱਲ ਦੱਸੋ ਆਪਣੀ ਛੋਟੇ ਹੁੰਦਿਆਂ ਨੂੰ ਚੰਗਾ ਲੱਗਦਾ ਸੀਗਾ ਤੇ ਹੋਰ ਮੈਨੂੰ ਮੇਰੀ ਦਾਦੀ ਦੀ ਬਹੁਤ ਯਾਦ ਆਈ ਜਦੋਂ ਰਸੋਈ ਦੇ ਵਿੱਚ ਸਿਆਲ ਨੂੰ ਸਾਗ ਬਣਾਉਂਦੇ ਹੁੰਦੇ ਸੀ ਤੌੜੀ ਦੇ ਵਿੱਚ ਤੇ ਉਬ ਉਬ ਕੇ ਬਹੁਤ ਚੁੱਲ੍ਹੇ ਦੇ ਉੱਤੇ ਪੈ ਜਾਣਾ ਫੇਰ ਜਦੋਂ ਸਿਆਲ ਨੂੰ ਰਾਤ ਦੀ ਖੀਰ ਬਣਾਉਂਦੇ ਹੁੰਦੇ ਸੀਗੇ ਰਸ ਦੇ ਚੌਲ ਉਹ ਵੀ ਜਿੱਦਾਂ ਵੀ ਬਹੁਤ ਯਾਦਾਂ ਹੁਣ ਆਈਆਂ ਹੈਗੀਆਂ ਮੈਂ ਸ਼ੋਰਿਆਂ ਹੋਰ ਵੀ ਆਪਣੇ ਪਿਆਰੇ ਜਿਹੜੇ ਸੁਣ ਰਹੇ ਹੈਗੇ ਆ ਉਹਨਾਂ ਨੂੰ ਵੀ ਇਹ ਜਿੱਦਾਂ ਵੀ ਯਾਦ ਆਉਣੀਆਂ ਹੋਣੀਆਂ ਤੇ ਦੂਸਰੀ ਗੱਲ ਗਰਮੀਆਂ ਨੂੰ ਬਾਹਰ ਗਲੀ ਦੇ ਵਿੱਚ ਬਹਿ ਜਾਣਾ ਸਾਰਿਆਂ ਨੇ ਤੇ ਕਈਆਂ ਲੜਕੀਆਂ ਦਾ ਵਿਆਹ ਰੱਖਿਆ ਹੁੰਦਾ ਸੀ ਉਹਨਾਂ ਨੇ ਸਵੈਟਰ ਬੁਣਨੇ ਜਾਂ ਚਾਦਰਾਂ ਕੱਢਣੀਆਂ ਤੇ ਮੈਨੂੰ ਬਿਲਕੁਲ ਯਾਦ ਆ ਮੈਂ ਆਪਣੀ ਦਾਦੀ ਦੇ ਜਿਹੜਾ ਹੁੰਦਾ ਸੀਗਾ ਚਰਖਾ ਹੁੰਦਾ ਸੀ ਤੰਦ ਕੱਢਣਾ ਉਹ ਟੁੱਟ ਜਾਣਾ ਸੋ ਇਹ ਸਾਰਾ ਕੁਛ ਮੇਰੇ ਜਿੱਦਾਂ ਨਾ ਬਹੁਤ ਜਿੱਦਾਂ ਵੀ ਲੱਕੀ ਆ ਵੀ ਇਹ ਸਾਰਾ ਮੈਂ ਦੇਖਿਆ ਹੈਗਾ ਆਪਣੇ ਜਨਮ ਦੇ ਵਿੱਚ ਹਾਂਜੀ ਤੇ ਅਗਲੇ ਟਾਈਮ ਦੇ ਵਿੱਚ ਤਾਂ ਪਤਾ ਨੀ ਯੰਗਸਟਰਸ ਨੂੰ
ਇਹਨਾਂ ਗੱਲਾਂ ਦੇ ਉਹਨਾਂ ਦੇ ਸਿਆਣੇ ਸੁਣਾ ਸਕਦੇ ਆ। ਹਾਂਜੀ ਹਾਂਜੀ। ਤੇ ਅਮਰਜੀਤ ਕੌਰ ਜੀ, ਤੁਸੀਂ ਕਦੇ ਗੁੜ ਦੀ ਜਾਂ ਸ਼ੱਕਰ ਦੀ ਚਾਹ ਪੀਤੀ ਆ? ਹਾਂਜੀ ਪੀਤੀ ਆ ਜੀ, ਮੇਰੇ ਫੋੜੇ ਬਹੁਤ ਹੁੰਦੇ ਸੀ। ਅੱਛਾ ਜੀ। ਕਰਕੇ ਮੈਂ ਗੁੜ ਬਹੁਤ ਖਾਂਦੀ ਹੁੰਦੀ ਸੀ। ਮੈਂ ਪਿੱਛੇ ਕੋਟੜੀ 'ਚ ਜਾ ਕੇ ਨਾ, ਹਾਂਜੀ, ਤੇ ਰੋਟੀ ਤੋਂ ਬਾਅਦ ਗੁੜ ਖਾ ਲੈਣਾ। ਹਾਂਜੀ ਹਾਂਜੀ ਬਿਲਕੁਲ ਹਾਂਜੀ। ਤੇ ਹੁਣ ਵੀ ਅੱਜ ਕੱਲ੍ਹ ਵੀ ਕਈ ਜੋ ਸਿਆਣੇ ਉੱਥੇ ਇੰਡੀਆ ਦੇ ਵਿੱਚ ਹਨ, ਇੱਥੇ ਵੀ ਜੋ ਆਏ ਹੋਏ ਹਨ, ਉਹ ਵੀ ਕਿਸ ਵੇਲੇ ਰੋਟੀ ਪਾਣੀ ਖਾ ਕੇ ਨਾ, ਅਤੇ ਉਹਨਾਂ ਨੂੰ ਚੋਕਲੇਟ ਦੇ ਦਿਓ, ਸਵੀਟ ਦੇ ਦਿਓ, ਉਹ ਨਹੀਂ ਚਾਹੀਦੀ, ਪਰ ਗੁੜ ਦੀ ਡਲੀ ਜ਼ਰੂਰ ਚਾਹੀਦੀ ਉਹਨਾਂ ਨੂੰ। ਹਾਂਜੀ ਇੱਦਾਂ ਹੀ ਆ ਭਾਅ ਜੀ, ਅੱਜ ਕੱਲ੍ਹ ਕਾਫ਼ੀ ਮੈਂ ਸੁਣਿਆ ਵੀ ਹੈਗਾ ਵੀ ਗੁੜ ਖਾਣਾ ਤੁਹਾਡੇ ਸਿਹਤ ਵਾਸਤੇ ਚੰਗਾ ਹੈ। ਹਾਂਜੀ ਹਾਂਜੀ। ਅਤੇ ਸ਼ੂਗਰ ਨਾਲੋਂ ਕਹਿੰਦੇ, ਹਾਂ ਸ਼ੂਗਰ ਨਾਲੋਂ ਜਿੰਨਾ ਵੀ ਰੰਗ ਗੁੜ ਦਾ ਡਾਰਕ ਹੋਵੇ ਉਹ ਬੈਟਰ ਹੁੰਦਾ। ਹਾਂਜੀ ਜਿੰਨਾ ਪੁਰਾਣਾ ਹੋਵੇ। ਹਾਂਜੀ ਹਾਂ, ਅਤੇ ਕਿਉਂਕਿ ਉਹ ਪੁਰਾਣਾ ਨਹੀਂ ਹੁੰਦਾ, ਉਹਦੇ ਵਿੱਚੋਂ ਜਿਹੜਾ ਜਦੋਂ ਲਾਈਟ ਕਲਰ ਦਾ ਗੁੜ ਹੋਵੇ ਜਾਂ ਉਹਦੇ ਵਿੱਚੋਂ ਨਾ ਉਹ ਪਾ ਕੇ ਕੁਛ ਨਾ ਕੁਛ ਕੈਮੀਕਲ ਉਹਨਾਂ ਦੇ ਵਿੱਚੋਂ ਉਹ ਕੱਢਿਆ ਹੁੰਦਾ ਸਾਰਾ ਕਲਰ, ਠੀਕ, ਅਤੇ ਹਾਂ ਉਹ ਜੋ ਕੈਮੀਕਲ ਪਾਉਂਦੇ ਆ ਨਾ ਉਹ ਸਾਡੇ ਲਈ ਠੀਕ ਨਹੀਂ ਗਾ। ਹਾਂਜੀ। ਅਤੇ ਜਿਹੜਾ ਗੁੜ ਹੁੰਦਾ ਜਿਹੜਾ ਡਾਰਕ ਆ ਜੋ ਸ਼ੱਕਰ ਆ ਉਹਨਾਂ ਦੇ ਵਿੱਚੋਂ ਕੁਛ ਕੱਢਿਆ ਨਹੀਂ ਹੁੰਦਾ, ਉਹ ਨੈਚੁਰਲ ਹੁੰਦਾ ਸਾਰਾ, ਇਸ ਵਾਸਤੇ ਉਹ ਠੀਕ ਆ। ਹਾਂਜੀ। ਹੋਰ ਤੁਹਾਨੂੰ ਮਿਲਣ ਨੂੰ ਬਹੁਤ ਜੀ ਕਰਦਾ ਆ, ਆਪਣੇ ਤੁਸੀਂ ਫੈਮਿਲੀ ਮੈਂਬਰ ਆ ਆਪਣੇ ਰਣਜੀਤ ਅਤੇ ਮੋਨਿਕਾ, ਉਹਨਾਂ ਦੀ ਸ਼ਾਦੀ 'ਤੇ ਆ ਨਹੀਂ ਹੋਇਆ ਕਿਉਂਕਿ ਆਹ ਕਰੋਨਾ ਵਾਇਰਸ ਕਰਕੇ, ਉਹਨਾਂ ਦੀ ਮੈਂ ਮੰਮੀ ਬੋਲ ਰਹੀ ਹਾਂ ਮੋਨਿਕਾ ਦੀ। ਅੱਛਾ ਜੀ। ਹਾਂਜੀ ਆਪਣੇ ਰਣਜੀਤ ਹੁਣੀ ਜਿਹੜੇ ਆ ਉਹਨਾਂ ਦੀ ਜਿਹੜੀ ਵਾਈਫ ਹੈਗੀ ਆ ਅਤੇ ਉਹ ਮੇਰੇ। ਸੋਰੀ, ਤੁਸੀਂ ਮੋਨਿਕਾ ਦੀ ਮੰਮੀ ਬੋਲ ਰਹੇ ਹੋ? ਹਾਂਜੀ। ਚਲੋ ਥੈਂਕ ਯੂ ਵੈਰੀ ਮੱਚ। ਇੱਦਾਂ ਜਦੋਂ ਕਿਤੇ ਟਾਈਮ ਲੱਗੇ ਤਾਂ ਜ਼ਰੂਰ ਕੋਈ ਦਿਨ ਕਿਤੇ ਕਾਲ ਕਰ ਲਿਆ ਕਰੋ, ਤੁਹਾਡੀਆਂ ਗੱਲਾਂ ਸੁਣ ਕੇ ਬੜਾ ਅੱਛਾ ਲੱਗਦਾ ਇੱਦਾਂ ਸਾਰਿਆਂ ਦੀਆਂ। ਹਾਂ ਬਿਲਕੁਲ, ਅੱਜ ਲੱਗੀ ਸੀ ਛੁੱਟੀ ਸੀ ਤੇ ਲਾਈਨ ਲੱਗ ਗਈ। ਹਾਂਜੀ। ਆਪਣਾ ਖਿਆਲ ਰੱਖਣਾ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ। ਥੈਂਕ ਯੂ, ਤੁਹਾਨੂੰ ਵੀ ਬਹੁਤ ਬਹੁਤ, ਉਹ ਕਿਤੇ ਨਾ ਕਿਤੇ ਜ਼ਰੂਰ ਦਰਸ਼ਨ ਹੋਣਗੇ ਤੁਹਾਡੇ ਕਿਉਂਕਿ ਟਾਈਮ ਦਾ ਕਰਕੇ ਉਦੋਂ ਵਿਆਹ ਵਿੱਚ ਵੀ ਇੱਦਾਂ ਤੁਹਾਨੂੰ ਪਤਾ ਹੀ ਸੀਗਾ ਵੀ ਨਹੀਂ ਆ ਹੋਇਆ ਕਿਸੇ ਕੋਲੋਂ ਤਾਂ। ਹਾਂਜੀ ਹਾਂਜੀ। ਓਕੇ ਜੀ, ਚੰਗਾ ਜੀ, ਪਰ ਬਹੁਤ ਸੋਹਣਾ ਹੋਇਆ ਪ੍ਰੋਗਰਾਮ ਤੇ ਆਪਾਂ ਥੈਂਕ ਯੂ ਮਿਲਦੇ ਹੈਗੇ। ਓਕੇ ਜੀ ਭਾਜੀ, ਓਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ, ਬਾਏ। ਹਾਂਜੀ, ਇਹ ਸਨ ਮੇਰੇ ਇੱਕ ਵਾਈਫ ਦੇ ਛੋਟੀ ਭੈਣ ਦੇ ਲੜਕੇ ਦਾ ਵਿਆਹ ਹੋਇਆ ਸੀਗਾ, ਉਹਨਾਂ ਦੀ ਮਦਰ ਇਨ ਲੋ ਸੀਗੀ, ਤਾਂ ਬੜਾ ਅੱਛਾ ਲੱਗਾ ਉਹਨਾਂ ਦੇ ਨਾਲ ਗੱਲਬਾਤ ਕਰਕੇ। ਮੋਨਿਕਾ ਦੀ ਮਾਮ ਸੀਗੀ ਅਮਰਜੀਤ ਕੌਰ। ਤਾਂ ਹਾਂਜੀ, ਹੁਣ ਸਾਡਾ ਕੁਛ ਟਾਈਮ ਰਹਿ ਗਿਆ ਹੈ, 7:07 ਔਰ 48-49 ਸੈਕਿੰਡ ਰਹਿੰਦੇ ਹਨ, ਤਾਂ ਕੋਈ ਵੀ ਅਗਰ ਤੁਸੀਂ ਕੋਈ ਵੀ ਆਪਣੇ ਨਾਲ ਹੀ ਕੋਈ ਜੋ ਸੁਨਹਿਰੀ ਯਾਦ ਸਾਡੇ ਨਾਲ ਸਾਂਝੀ ਕਰਨੀ ਚਾਹੋ ਤਾਂ ਜ਼ਰੂਰ ਇਸ ਨੰਬਰ 'ਤੇ 03007-02246 'ਤੇ ਆ ਕੇ ਸਾਡੇ ਨਾਲ ਇਹ ਸੁਨਹਿਰੀ ਯਾਦ ਸਾਂਝੀ ਕਰੋ। ਤਾਂ ਇਸ ਨਾਲ ਨਾਲ ਇੱਕ ਜ਼ਰੂਰੀ ਚੀਜ਼ ਹੈ, ਕਿਉਂਕਿ ਆਪਾਂ ਲੋਕਡਾਊਨ ਜੋ ਖੁੱਲ੍ਹ ਗਈ ਹੈ। ਹੈਲੋ ਜੀ, ਵੈਲਕਮ ਹੈ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ? ਆਪਣੇ ਮੈਂ ਚੱਲ ਜੀ ਇਸ ਸਮੇਂ ਕੁਆਂਟੀ ਤੋਂ ਬੋਲਦਾ ਜੀ। ਹੈਲੋ ਜੀ, ਹਾਂਜੀ ਵੈਲਕਮ ਹੈ ਤੁਹਾਡਾ। ਅਤੇ ਹਾਂਜੀ, ਪਹਿਲਾਂ ਤਾਂ ਆਪਣੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਅਤੇ ਤੀਜੇ ਪਾਤਸ਼ਾਹ ਜੀ ਉਹਨਾਂ ਦੇ ਜਿਹੜਾ ਹੈਗਾ ਗੁਰਪੁਰਬ ਵੀ ਹੈਗਾ ਅਤੇ ਸਕੂਲ ਦਾ ਦਿਵਸ ਵੀ ਹੈਗਾ ਅਤੇ ਆਪਾਂ ਡਬਲ ਵਧਾਈਆਂ ਦਿੰਦੇ ਸਾਰਿਆਂ ਨੂੰ ਹੀ। ਅਤੇ ਇਹੀ ਜੋ ਹੈਗੀ ਆ ਵੀ ਆਪਾਂ ਵੀ ਬੇਨਤੀ ਕਰ ਸਕਦੇ ਮਹਾਰਾਜ ਅੱਗੇ ਵੀ ਜੋ ਕੋ ਆਪਣੇ ਬਾਣੀ ਆਪਾਂ ਨੂੰ ਦੇ ਕੇ ਗਏ ਹਨ ਅਤੇ ਜੇ ਆਪਾਂ ਵੀ ਉੱਥੇ ਚੱਲਣ ਦੀ ਕੋਸ਼ਿਸ਼ ਕਰੀਏ ਤਾਂ ਜਿਹੜਾ ਹੈਗਾ ਸਾਰਾ ਸੰਸਾਰ ਹੀ ਜਿਹੜਾ ਹੈਗਾ ਸਮਝੋ ਵੀ ਬਹੁਤ ਸੋਹਣਾ ਬਣ ਸਕਦਾ ਹੈਗਾ। ਠੀਕ ਹੈ। ਅਤੇ ਜਿਸ ਤਰ੍ਹਾਂ ਵੀ ਉਹ ਦੁਨੀਆਂ ਦੇ ਵਿੱਚ ਅਫਗਾਨਿਸਤਾਨ ਦਾ ਵੀ ਮਸਲਾ ਲੈ ਲਓ ਅਤੇ ਜੇ ਉੱਥੇ ਵੀ ਕਾਫ਼ੀ ਸੁਧਾਰ ਹੋ ਸਕਦਾ। ਕੋਈ ਵੀ ਜਿੱਦਾਂ ਹੈਗਾ ਵੀ ਆਪਣੀਆਂ ਬੀਬੀਆਂ ਜਾਂ ਬੱਚੇ ਵੀ ਜਿਹੜੇ ਹੈਗੇ ਵਿਚਾਰੇ ਜਿਹੜੇ ਹੈਗੇ ਵੀ ਦੇਖ ਲਓ ਕਿੰਨਾ ਭੁੱਖੇ ਮਾਰ ਰਹੇ ਜਾਂ ਜਿੱਦਾਂ ਪਤਾ ਨਹੀਂ ਉਹ ਡਰ ਹੈਗਾ ਉਹਨੂੰ ਕਾਫ਼ੀ ਲੱਗਾ ਵੀ ਪਤਾ ਨਹੀਂ ਕੀ ਹੋਣਾ ਹੈਗਾ ਸਾਡੇ ਨਾਲ ਅਤੇ ਸਾਨੂੰ ਆਰਾਮ ਨਾਲ ਫਿਰਦੇ ਸੀਗੇ। ਅਤੇ ਇਸ ਤਰ੍ਹਾਂ ਵੀ ਜੋ ਹੈਗਾ ਹੋਰ ਵੀ ਜੇ ਦੁਨੀਆਂ ਵਿੱਚ ਊਚ ਨਹੀਂ ਸਮਝਿਆ ਜਾਂਦਾ ਹੈਗਾ ਜਾਤ ਪਾਤ ਦੇ ਮਸਲੇ ਹੈਗੇ ਆ ਇਹ ਸਾਰੇ ਜੇ ਆਪਾਂ ਬਾਣੀ 'ਤੇ ਚੱਲਣ ਦੀ ਕੋਸ਼ਿਸ਼ ਕਰਨ ਜਿਹੜੇ ਵੀ ਹੈਗੇ ਆ ਬਹੁਤ ਸਾਰੇ ਮਸਲੇ ਹੱਲ ਹੋ ਸਕਦੇ ਹਨ ਇੱਕ ਦੂਸਰੇ ਨੂੰ ਜਿੱਦਾਂ ਹੈਗਾ ਅਤੇ ਜੇ ਕੋਈ ਹੈਗਾ ਗਰੀਬ ਜਿਹੜਾ ਹੈਗਾ ਉਹਦੀ ਹੈਲਪ ਹੋ ਜਾਵੇ
एहसान बड़े वीर जी बड़े अच्छे विचार हैं इन्होंने कहते कि जो अपने गुरु की बाणी के लिखा है उस सानू काफ़ी कुछ उन्होंने दसिया है। तो अगर आप उस गुरबाणी पर चलना शुरू कर दीए तो साड़ी लाइफ बड़ी सौखी हो सकती है। हैलो जी, वेलकम है तुहाडा कांसी टीवी ते, तुसी कौन बोल रहे हो और कितों बोल रहे हो? हैलो भाजी बमरा साहब जी, सत श्री अकाल जी। सत श्री अकाल जी, थानू भी वेलकम है। बस मिनट एक लेना थोड़े को। जी जी हाँ जी। तो कहते होंगे यादा पुरानी भुलदियां नहीं होंदियां। हाँ जी आप भुला दें। हाँ जी पर भुलाउणियां नहीं चाहीदियां। नहीं ठीक है जी, क्योंकि पुराने जमाने में बोड़ा उत्ते खेडना, बोड़ा उत्ते नठे भजे फिरना, थले सौना। हाँ जी गलियां बीहां विच लोग आम ही बहिंदे हुंदे सी। हाँ जी एक मैनूं याद आ भाजी के उस टाइम तां असीं ना बाहर साढ़े जिदा हूं तां जंजर कह नहीं सकते, गुरु घरे कह सकते हैं। हाँ जी असीं 20-20 बंदे उत्थे पै जाणा बाहर। हाँ जी ते एक एक राखी रखनी सराहणे। हाँ जी वी जे कोई चोर आऊ तां उहनूं कुट्टांगे। हाँ जी सानूं इन्नी गकल इन्नी सी वी असीं सुत्ते पए आ। हाँ जी लाठी तां असीं चोरां वास्ते रखी होवे, सानूं आओ आओ ते कुट्टो। हाँ जी हाँ जी कि नहीं ठीक है जी, ਅਸੀਂ ਆਪਣੇ ਬਚਾ ਲਈ ਲਾਠੀ ਬਚਾ ਲਈ ਰੱਖੀ। ਹਾਂ ਜੀ ਹਾਂ ਜੀ ਤੇ ਜਦੋਂ ਦੇਖਣਾ ਸੀ ਤੇ ਆਪਾਂ ਸੁੱਤੇ ਹੋਣਾ ਭਾਵੇਂ ਆ ਜੋ ਮਰਜ਼ੀ ਕੁੱਟ ਜਵੇ। ਹਾਂ ਜੀ ਹਾਂ ਏਦਾਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ ਭਾਜੀ, ਬਹੁਤ ਗੱਲਾਂ ਤਾਂ ਫੇਰੀਆਂ ਉੱਥੇ ਆਉਂਦੀਆਂ, ਉਹੀ ਤੁਹਾਨੂੰ ਕਹਿੰਦੇ ਹੁੰਦੇ ਨਾ ਕੁੱਤਾਂ ਦੀ ਛਾਂ ਹੋਵੇ ਕਿ ਨਹੀਂ, ਉਹ ਵੀ ਨਜ਼ਾਰੇਦਾਰ ਸੀ ਜਾਂ ਏਦਾਂ ਤੁਸੀਂ ਦੱਸਿਆ ਸਾਰਾ ਕੁਛ ਉੱਥੇ ਤਾਂ ਵਧੀਆ ਚੀਜ਼ ਸੀ, ਪਰ ਇੱਥੇ ਤਾਂ ਹੁਣ ਆਪਾਂ ਤੇ ਆਹ ਆਰਟੀਫਿਸ਼ਲ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿੱਤੀਆਂ ਹੁਣ ਤਾਂ। ਹਾਂ ਜੀ ਬਿਲਕੁਲ ਜੀ ਸਹੀ ਗੱਲ। ਹਾਂ ਜੀ ਖਾਓ ਤੇ ਆਪਣੀ ਸਿਹਤ ਨੂੰ ਵਿਗਾੜੋ, ਬਣਾਓ ਨਾ ਬੜਾ ਵਿਗਾੜੋ। ਹਾਂਜੀ ਭਾਜੀ ਇੱਦਾਂ ਆ ਤੇ ਵਧੀਆ ਯਾਦਾਂ ਤਾਂ ਬਹੁਤ ਹੁੰਦੀਆਂ ਆ, ਪਰ ਆਪਣਾ ਵਿਰਸਾ ਕਦੀ ਭੁੱਲਣਾ ਨਹੀਂ ਚਾਹੀਦਾ। ਨਹੀਂ ਬਿਲਕੁਲ ਸਹੀ ਗੱਲ ਆ। ਹਾਂ ਆਪਣਾ ਕਦੀ ਦੇਸ਼ ਨਹੀਂ ਭੁੱਲਣਾ ਚਾਹੀਦਾ। ਨਹੀਂ ਨਹੀਂ ਠੀਕ ਆ। ਹਾਂਜੀ ਥੈਂਕ ਯੂ ਤੁਹਾਡਾ ਜੀ। ਓਕੇ ਜੀ ਥੈਂਕ ਯੂ ਵੀਰ ਜੀ, ਔਰ ਮੈਨੂੰ ਉਮੀਦ ਹੈ ਕਿ ਅਗਲੇ ਹਫਤੇ ਵੀ ਤੁਸੀਂ ਕੁਛ ਨਾ ਕੁਛ ਸਾਡੇ ਵਾਸਤੇ ਲੈ ਕੇ ਆਓਗੇ ਇਹਨਾਂ ਵੀਰ ਜੀ। ਹਾਂਜੀ ਵੀਰ ਜੀ ਤੁਹਾਡਾ ਥੈਂਕ ਯੂ। ਅਤੇ ਇਹਨਾਂ ਨੇ ਵੀ ਕੁਛ ਕਾਫ਼ੀ ਕੰਮ ਦੀਆਂ ਗੱਲਾਂ ਦੱਸੀਆਂ ਕਿ ਆਪਣਾ ਵਿਰਸਾ ਭੁੱਲਣਾ ਨਹੀਂ ਚਾਹੀਦਾ। ਸੁਨਹਿਰੀ ਯਾਦਾਂ ਤਾਂ ਬਹੁਤ ਹਨ, ਪਰ ਉਹ ਜੋ ਇਹਨਾਂ ਨੇ ਇੱਕ ਇਹਨਾਂ ਨੇ ਅਤੇ ਇੱਕ ਮੇਰੇ ਵੀਰ ਨੇ ਹੋਰ ਨੇ ਜੋ ਦੱਸਿਆ ਕਿ ਬਾਹਰ ਵੀਹ ਦੇ ਵਿੱਚ ਹੀ ਪੈ ਜਾਂਦੇ ਹੁੰਦੇ, ਸੌ ਜਾਂਦੇ ਹੁੰਦੇ ਸੀਗੇ, ਬੜਾ ਅੱਛਾ ਲੱਗਾ ਮੈਨੂੰ ਵੀ ਯਾਦ ਹੈ ਕਿ ਅਸੀਂ ਵੀ ਕਿਸ ਕਿਸ ਵੇਲੇ ਇੱਦਾਂ ਪੰਜੇ ਡਾਹ ਕੇ ਬਾਹਰ ਅਤੇ ਵਿਹੜੇ ਵਿੱਚ ਤਾਂ ਕਾਫ਼ੀ ਵਾਰ ਸੁੱਤੇ ਹਾਂ, ਵੀਹ ਦੇ ਵਿੱਚ ਵੀ ਇੱਕ ਦੋ ਵਾਰੀ ਸੁੱਤੇ ਹਾਂ ਜਦੋਂ ਕੋਈ ਦਿਨ। ਹੈਲੋ ਜੀ ਕੌਣ ਬੋਲ ਰਿਹਾ ਔਰ ਕਿੱਥੋਂ ਬੋਲ ਰਿਹਾ? ਹਾਂਜੀ ਬਮਰਾ ਸਾਹਿਬ। ਹਾਂਜੀ ਵੈਲਕਮ ਹੈ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਕਸ਼ਮਣ ਸਿੰਘ ਬੰਗੜ ਆ ਜੀ। ਹਾਂਜੀ ਲਕਸ਼ਮਣ ਸਿੰਘ ਬੰਗੜ ਜੀ, ਸੁਣਾਓ ਕੀ ਹਾਲ ਚਾਲ ਆ? ਬਹੁਤ ਵਧੀਆ ਜਨਾਬ, ਕਿਰਪਾ ਸੱਚੇ ਪਾਤਸ਼ਾਹ ਦੀ। ਹਾਂਜੀ ਵੀਰ ਜੀ ਸਾਡੇ ਕੋਲ ਇੱਕ ਮਿੰਟ ਆ ਤੁਹਾਡੇ ਵਾਸਤੇ। ਹਾਂਜੀ ਇੱਕ ਮਿੰਟ ਆ ਤੁਹਾਡੇ ਵਾਸਤੇ, ਟਾਈਮ ਬੜਾ ਨੱਠੀ ਜਾ ਰਿਹਾ। ਅੱਛਾ ਪਹਿਲਾਂ ਫਿਰ ਛੇਤੀ ਛੇਤੀ ਕਰ ਦਿੰਦਾ। ਹਾਂਜੀ ਜਦੋਂ ਮੈਂ 1965 'ਚ ਇੱਥੇ ਆਇਆ ਸੀ। ਹਾਂਜੀ ਅਤੇ ਜਦੋਂ ਸ਼ਾਮ ਨੂੰ ਜਦੋਂ ਉਹ 15-16 ਸਾਲਾਂ ਦੇ ਹੁੰਦੇ ਸੀ। ਹਾਂਜੀ ਅਸੀਂ ਨਾ ਖੁਦੋ ਖੇਡਣ ਜਾਂਦੇ ਹੁੰਦੇ ਸੀ। ਅੱਛਾ ਜੀ ਰਾਈਟ। ਹਾਂਜੀ ਤਾਂ ਫਿਰ ਅਸੀਂ ਸ਼ਾਮ ਨੂੰ ਜਦੋਂ ਖੁਦੋ ਖੇਡਣ ਜਾਣਾ ਅਤੇ ਮੈਂ ਕੁੜਤਾ ਸਵਾਉਣਾ ਨਾ ਤਾਂ ਦਰਜੀ ਨੂੰ ਕਹਿਣਾ ਵੀ ਦੋ ਖੀਸੇ ਲਾ ਦੇ। ਅੱਛਾ ਜੀ ਇੱਕ 'ਚ ਦਾਣੇ ਪਾ ਲੈਣੇ, ਦੂਜੇ ਪਾਸੇ ਗੁੜ ਪਾ ਲੈਣਾ।
हाँ जी हाँ जी तो वो जरा गुड़ से ਉਹ ਗਰਾਊਂਡ ਤੇ ਜਾਂਦੇ ਨੇ ਟਿੱਕੀ ਗੁੜ ਦੀ ਚੂਈ ਖਾ ਲੈਣੀ ਤੇ ਨਾਲ ਦਾਣੀ ਚੱਬੀ ਜਾਣੇ ਠੀਕ ਹੈ ਉਹ ਮੇਰੇ ਕਹਿੰਦਾ ਭਾਅ ਵੀ ਉਹ ਗੱਲਾਂ ਕਦੇ ਅਰਦਾਸੇ 'ਚ ਹੈਗੀਆਂ ਹਾਂਜੀ ਰਾਈਟ ਹਾਂਜੀ ਲਕਸ਼ਮਣ ਸਿੰਘ ਜੀ ਮੈਨੂੰ ਇੱਥੇ ਕਾਲ ਕੱਟਣੀ ਪੈਣੀ ਹੈ ਕਿਉਂਕਿ ਟਾਈਮ ਹੁਣ ਚਲੋ ਫਿਰ ਚਲ ਬਾਕੀ ਨਹੀਂ ਜੇ ਦੱਸੇ ਆਉਂਗੇ ਫਿਰ ਕਰ ਹਾਂਜੀ ਫਿਰ ਸੁਣਾ ਦਿਓ ਕਿਸੇ ਵੇਲੇ ਅਗਰ ਟਾਈਮ ਲੱਗਾ ਤਾਂ ਇਹਦਾ ਚੰਗੀ ਲੱਗੀ हाँ बहुत वधिया लगी जी तो गलबात हाँ मैं मेरा जी करता कि कैरी ऑन करिए पर कुछ टाइम होन तकरीबन एक मिनट ते तीस सेकंड हाँ जी थैंक यू हाँ जी ओके जी थैंक यू जी तो सन लक्ष्मण सिंह जी बंगड़ जो कि इन्होंने अपनी पुरानी सुनहरी यादा सुना रहे सन और दाने बना के एक जेब दाने पा ले दूजे च शक्कर शुक्र पा ली तो बड़ा अच्छा लगा और चलो वीरो भैनों भराओ दोस्तों मेरा प्रोग्राम इत्थे ही खत्म हुंदा है तकरीबन एक मिनट रहिंदा है आपो अपना रखो ख्याल अगर हो सके तो अपने आंढ़ियां गुआंढ़ी का भी ख्याल रखो और जरूर ये जो कोरोना वायरस का दौर चल रहा है हाले भी जो बाहर अंदर जाते हो तो जरूर अपने तुसी कोई ना कोई मास्क वगैरह पहन के जाया करो सोशल डिस्टेंस रखा करो और जो हाथ पैर धोण का जो काम है ये भी जरूरी रखो ये तुहाड़ी अपनी सेफ्टी वास्ते आ हाइजीनिकली भी लोग कहा जाता है कि करना चाहिए पर हुण जे कोविड के दौर पर यह अपन बीमारी लग सकती है इस तो भी ख्याल रखो तो इदा ही मैं उम्मीद रहे कि सारे दोस्तों वीर भैन भरावान का थैंक यू जो जो भी साड़ा प्रोग्राम आज जिन्हें जिन्हें ने भी पार्टिसिपेट किया और मैंने उम्मीद रहेगी कि यह इस तरह ही मेरे प्रोग्राम के अगले हफ्ते भी 4 बजे तो लैके 5 बजे तक फिर हाजिरी भरेंगे और इस दे नाल नाल मोमी जी होना दा कंट्रोल सेंटर दे विच और सारे कांशी टीवी की मैनेजमेंट टीम का थैंक यू वेरी मच क्योंकि ये साढ़े लिए सुविधावान इन्होंने सानू दित्तियां हन कि असी अपना जो ख्यालात हन तुहाडे भी सुनते हैं अपने भी सुनाते हैं तो चलो अगले हफ्ते तुहाडे सारे दे नाल फिर मुलाकात होगी बाय बाय एंड